गुरु साहब ने मेहर करके अपने बनाया है, जेड़ा कलगिया वाले का बन जाए उन्हूं होर की चाहिदा है। जब तक बिका ना था कोई पूछता ना था, जब तक बिका ना था कोई पूछता ना था, आपने खरीद कर हमें अनमोल कर दिया। गुरु घर च दाखला ले लांगे अनमोल बन जांगे। पहला कोई नहीं सी पूछता, हुण वेख्यो रिश्तेदारियां च जाओगे सत्कार होएगा। पहला पूछणगे वखरा भांडे रख लईए, जूठे हाथ ना लग जाने दे खाने, ध्यान रखणगे सारे। अमृत छकन वाले वेखो घर वाली ने भी हुण बड़ी सेवा करनी तुहाडी। पीण वालियां नूं कौन पुछदा है, कदर है अमृत छकन वालियां दी, सतगुरु की मेहर है। जे नहीं पई तो कलगिया वाले ने तो कदर पाउनी हुई है। आओ लेखे ला देना चाहिए जीवन अपना। अमृत की दात बख्शी गुरु साहब ने वधाई दे पात्र। ये खुशी का पल हर संग्राम ते आउंदा, सदा आउंदा रहे। जिन्ना चेरा शरीर च सवास रहन, संग्राम की हाजरी भी भरते रहिए ते अमृत संचार भी हुंदा रहे। मैं बाहर जाना ना, जदों महापुरुष जाते ने उत्थे चार महीने भी कई लाते ने, छे महीने भी कई, पांच महीने भी, तीन महीने भी। औखा मैनू भी बड़ा हुंदा क्योंकि छत्ती छत्ती घंटे का सफर भी हुंदा है जहाज का। सब तो जे भैड़ा सफर है तो जहाज का है। गड्डी जिथे मर्जी रोक लो रुक जाओ, सब तो औखा सफर है जहाज का। पहला पहला शौक भी हुंदा भी बहिए वेखीए कि हो जाए, पर जदों फिर बड़ा भैड़ा लगता है, सारे ही तंग हो जाते हैं। तो मैं हर संग्राम से मुड़ के आता रहा, तुहानू पता एदकी तो गए ही नहीं असी, नहीं तो चार पांच साल तो बाहर जाने, जाइदा वापस आ जाइदा संग्राम मनाउण वास्ते, फिर चले जाइदा। मेरे मन च यह हुंदा भी संग्राम कदे कैंसल ना होवे, ये रौनक लगी रवे, ये अमृत संचार बंद ना होवे। भावें कृपा गुरु साहब दी है साडे करके नहीं, पर फिर भी उन्हां दी लाई हुई ड्यूटी है। इस करके मैं जिथे भी होवां मैं संग्राम ते आ जाना भी ये दवान लगना ही चाहिदा है। जिवें मर्जी होवे हाजरी भरते रहिए। एक दवान च विसाखी वेले मैं हाजरी नहीं सी भरी, उदन भी अमृत संचार हो गया सी, 600 तो वध प्राणी उदन भी गुरु के जहाजे चढ़ गए सन। इस करके महाराज की कृपा है, ये कृपा वरसती रहे, कृपा का मेघ वरसदा रहे, यही अरदास करो। आओ सारे जिवें अगे जयकारे लाने लाने उवें अज भी, सतगुरु कितने दूर नहीं साडे तो, देखते ने अपने खालसे नू, अपने प्यारियां नू। आओ सारे साथ दो, मैं सच कहना अमृत संचार ना हुंदा ना जे परमेश्वर द्वार नहीं सी बसना, इत्थे रौनकां नहीं सन लगनियां। ये सब गुरु साहब की कृपा है। जे इन्ने सालां तो लगातार संग्रांद मनाई जा रही है, रौनक वधी है घटी नहीं, ये सब इसे की बदौलत है, गुरु साहब की कृपा है। महाराज कृपा करते हैं। आओ सारे, कोई रसना बांझी ना रवे, जयकारे विच बोलो भी तो बाहां भी खड़िया करे सारे। Yeah.
सो सच पातशाह दी बख्शिश जिन्ना जिन्ना उत्ते होई अमर दी दात प्राप्त करके आए ने एदा ही हुण जुड़े रहना चढ़दी कला वाला जीवन गुरु साहिब बख्शन तत् खालसे बने हो मिल गोबे जनी बनना उधर भी मथा टेकी जाओ उधर भी एदा नहीं सतगुरु ते बस टेक रखनी है सतगुरु ते ही भरोसा रखना है दर दर ते नहीं भटकना सच्चे पातशाह दे चरणा नाल जुड़े रहना है लख लख वधाइयां अमृत छकन वाले ने इसे तरह मेर रखन सच्चे पातशाह मैं अर्ज कर रहा सा कि महापुरशां नूं बेनती कीती जी महापुरश बाबा जरनैल सिंह भी लग जाण पंजां प्यारिआं च ते बाबा खड़क सिंह जी भी लग जाण असीं अमृत छक लांगे संगत ने कह दिता महापुरशां ने हामी भर दित्ती जदों पंज प्यारिआं वाले बस्तर पा रहे सन ते किसे ने आके दस दिता कहिंदे बाबा जी थोड़ी जी संगत है अमृत छक वाली सौ तो घट नहीं बाबा खड़क सिंह जी कहिंदे ओए ते कहिंदे असीं सारे ही छक लांगे हुण सौ तो भी घट ने गए स्टेज ते माइक फड़िया इको ही गल आखी बहुता नहीं सी लैक्चर कर दे कहिंदे जे नहीं जे ना छकना अमृत सारे ही मर जो इदां कहता नहीं जे छकना मर जो सारे ही इन्ना कहा ना जदों पिछे हट गए सारे कहिंदे अज नहीं घर पहुंचदे छक लैना ही चाहीदा इन्ना डर सी उन्हां दा बाबा खड़क सिंह जी दी जिन्हां ने संगत कीती इक उन्हां दा गड़वई है बजुर्ग बाबा है दाड़ा उन्हां दा चिट्टा है अमृतसर दरबार साहब दे विच 24 घंटिआं चों गुरमुखो 18 घंटे अंदर ही बैठदे ने उन्हां नूं किसे ने पुछिआ इत्थे भी आके गए मैनूं मिल के गए बड़ा प्रेम करदे ने बाबा जी इन्ना चिर बैठे रहिंदे हो ਉਹ ਕਹਿੰਦੇ ਆ ਤੇ ਐਵੇਂ ਡਿਊਟੀਆਂ ਦਾ 2 ਘੰਟੇ ਆ ਗਏ ਘੰਟਾ ਆ ਗਿਆ ਜਦੋਂ ਟੀਵੀ 'ਚ ਆਉਣਾ ਹੋਵੇ ਤੇ ਚੋਰ ਫੜ ਕੇ ਬਹਿ ਜਾਂਦੇ ਨੇ ਉਹ ਕਹਿੰਦੇ ਨੇ ਮੇਰੇ ਸਤਿਗੁਰੂ ਇਕੱਲੇ ਨਾ ਰਹਿ ਜਾਣ ਸੇਵਾਦਾਰ ਹਰ ਵੇਲੇ ਹਾਜ਼ਰ ਚਾਹੀਦਾ ਹਰ ਵੇਲੇ 18 ਘੰਟੇ ਦਰਬਾਰ ਸਾਹਿਬ ਦੇ ਅੰਦਰ ਹੀ ਇੱਕੋ ਚੌਂਕੜੇ ਬਹਿੰਦੇ ਨੇ ਗੁਰਮੁਖ ਕਦੇ ਲੱਤ ਉੱਪਰ ਨਹੀਂ ਕਰਦੇ ਲੱਤ ਟੇਢੀ ਨਹੀਂ ਇੱਕ ਜਗ੍ਹਾ ਜਿੱਥੇ ਬਹਿ ਗਏ ਬਸ ਬਹਿ ਗਏ ਇਹ ਬਾਬਾ ਖੜਕ ਸਿੰਘ ਦੇ ਗੜਵਈ ਦੀ ਗੱਲ ਹੈ ਉਹਨਾਂ ਨਾਲ ਰਹਿਣੇ ਮੈਂ ਬਾਬਾ ਜੀ ਇਹ ਤੁਸੀਂ ਸਿੱਖੇ ਕਿੱਥੋਂ ਮੈਨੂੰ ਮਿਲੇ ਇਹ ਕੀ ਆਏ ਇੱਥੇ ਮੈਂ ਕਿਹਾ ਤੁਸੀਂ ਇੰਨਾ ਕੁਝ ਕਿੱਥੋਂ ਸਿੱਖ ਲਿਆ ਇੰਨਾ ਚਿਰ ਬਹਿੰਦੇ ਹੋ ਕਿਵੇਂ ਕਹਿੰਦੇ ਜੀ ਇਹ ਮਹਾਂਪੁਰਸ਼ਾਂ ਨੇ ਸਿਖਾਇਆ ਸਾਨੂੰ ਉਹਨਾਂ ਨੇ ਜਾਚ ਦੱਸੀ ਹੈ ਇੱਦਾਂ ਬਹੀਦਾ ਇੰਨੇ ਇੰਨੇ ਘੰਟੇ ਬਹਿਣ ਵਾਲੇ ਬਹਿ ਜਾਂਦੇ ਤੇ ਬਾਬਾ ਖੜਕ ਸਿੰਘ ਜੀ ਐਸੀ ਸ਼ਖਸੀਅਤ ਸਨ ਜੋ ਮੈਂ ਬੇਨਤੀ ਕਰਨੀ ਚਾਹੁੰਦਾ ਸਾਂ ਕਿ ਬੜੇ ਬੜੇ ਕਮਾਈਆਂ ਵਾਲੇ ਮਹਾਂਪੁਰਸ਼ ਹੋਏ ਨੇ ਤੇ ਸਾਧ ਸੰਗਤ ਸੰਤ ਬਾਬਾ ਜਰਨੈਲ ਸਿੰਘ ਜੀ ਵਰਗੇ ਮਹਾਂਪੁਰਸ਼ ਵੀ ਬੜਾ ਜ਼ੋਰ ਦਿੰਦੇ ਰਹੇ ਇਸ ਗੱਲ ਤੇ ਗੁਰਮੁਖੋ ਗੁਰਮਤੀਏ ਜਿਹੜੇ ਵੀ ਹੋਣਗੇ ਉਹ ਹਮੇਸ਼ਾ ਗੁਰਮਤ ਅਨੁਸਾਰ ਜੇ ਕਿਸੇ ਦਾ ਭਲਾ ਵੀ ਕਰਨਾ ਪਾਠ ਕਰੋ ਭਜਨ ਕਰੋ ਅਰਦਾਸ ਕਰੋ ਇਦੋਂ ਵੱਧ ਕੁਛ ਨਹੀਂ ਕਹਿਣਗੇ ਭਾਵੇਂ ਜੋ ਮਰਜ਼ੀ ਕਹੀ ਜਾਓ ਕੁਛ ਨਹੀਂ ਕਹਿਣਗੇ ਪਰ ਦੁੱਖ ਇਸ ਗੱਲ ਦਾ ਬਦਕਿਸਮਤੀ ਸਾਡੀ ਇਹ ਆ ਅਸੀਂ ਵਹਿਮਾਂ 'ਚ ਪੈ ਕੇ ਬਹੁਤੇ ਰਾਜੀ ਜੇ ਆਏ ਨੂੰ ਤੁਸੀਂ ਕਹਿ ਦਿਓ ਨਾ ਵੀ ਮੰਨੇ ਹੀ ਨਾ ਉਹਨੂੰ ਇਹ ਕਹਿ ਦਿਓ ਸਵਾਹ ਦੀ ਪੁੜੀ ਲੈ ਜਾਓ ਖੁਸ਼ ਹੋ ਕੇ ਜਾਏਗਾ ਵੀ ਮੈਨੂੰ ਬਸ ਬਖਸ਼ਿਸ਼ ਮਿਲ ਗਈ ਸਵਾਹ ਦੀ ਪੁੜੀ ਨੂੰ ਇਹ ਬਖਸ਼ਿਸ਼ ਸਮਝਦੇ ਨੇ ਅਰਦਾਸ ਤੇ ਭਰੋਸਾ ਨਹੀਂ ਬੱਝਦਾ ਇੱਥੇ ਮੈਂ ਵੇਖਿਆ ਬੜੇ ਲੋਕ ਆਉਂਦੇ ਬਾਬਾ ਜੀ ਗੋਡੇ ਦੁਖਦੇ ਰਹਿੰਦੇ ਆ ਮੈਂ ਕਹਿੰਦਾ ਕੋਈ ਨਹੀਂ ਇਹ ਤੇ ਮੇਰੇ ਵੀ ਦੁਖਦੇ ਰਹਿੰਦੇ ਆ ਬਾਬਾ ਜੀ ਏਦਾਂ ਅੱਗੋਂ ਮੈਂ ਹੋਰ ਕੀ ਕਹਿਣਾ ਹੁੰਦਾ ਬਾਬਾ ਜੀ ਕੋਈ ਕਿਰਪਾ ਕਰ ਦਿਓ ਕੋਈ ਕਹੇਗਾ ਮੈਂ ਬਾਬਾ ਜੀ ਪਾਸ ਹੋ ਜਾ ਮੈਂ ਕਿਹਾ ਮੈਂ ਪਾਸ ਹੋਇਆ ਹੁੰਦਾ ਉਹਨੂੰ ਪ੍ਰੋਫੈਸਰ ਨਾ ਲੱਗਿਆ ਹੁੰਦਾ ਮੈਂ ਤੇ ਆਪ ਹੀ ਤੁਹਾਡੇ ਵਰਗੇ ਹੀ ਹਾਂ ਮੈਂ ਤੇ ਆਪ ਨਹੀਂ ਪੜ੍ਹਿਆ ਤੇ ਗੁਰਮੁਖੋ ਮੈਂ ਇਦਾਂ ਕਹਿ ਕੇ ਟਾਲਣਾ ਬੜਾ ਕਿ ਨਾ ਇਦਾਂ ਦੀ ਫੇਰ ਬਾਬਾ ਜੀ ਗੋਡੇ ਦੁਖਦੇ ਆ ਜੀ ਨਿੱਕੀਆਂ ਨਿੱਕੀਆਂ ਗੱਲਾਂ ਇੱਕ ਵਾਰੀ ਦੋ ਵਾਰੀ ਚਾਰ ਵਾਰੀ ਨਹੀਂ ਜੀ ਕੋਈ ਹੋਰ ਦੱਸੋ ਕੋਈ ਗੱਲ ਕਈ ਵਾਰ ਅਰਦਾਸ ਕਰਾਓ ਚਲੋ ਜਾਓ ਅਰਦਾਸ ਕਰਾਓ ਮਾਰ ਦੇ ਚਰਨਾਂ 'ਚ ਪਾਠ ਕਰਿਆ ਕਰੋ ਨਹੀਂ ਜੀ ਕੋਈ ਹੋਰ ਤਰੀਕਾ ਦੱਸੋ ਉਹਦਾ ਮਤਲਬ ਇਹੀ ਹੁੰਦਾ ਵੀ ਕੋਈ ਪਾਣੀ ਦੇ ਦੇਣ ਕੋਈ ਸਵਾਹ ਦੀ ਪੁੜੀ ਦੇ ਦੇਣ ਅਸੀਂ ਇਹਨਾਂ 'ਤੇ ਮੰਨ ਜਾਂਦੇ ਹਾਂ ਅਰਦਾਸ 'ਤੇ ਸਾਡਾ ਭਰੋਸਾ ਨਹੀਂ ਬੱਝਦਾ ਨਹੀਂ ਭਾਈ ਇੱਦਾਂ ਦੇ ਵਹਿਮ ਵਿੱਚ ਨਾ ਪਿਆ ਕਰੋ ਇੱਦਾਂ ਦੇ ਜੂਠਾ ਪਾਣੀ ਬਾਬਿਆਂ ਦਾ ਪੀ ਪੀ ਕੇ ਲਾਚੀਆਂ ਖਾ ਖਾ ਕੇ ਐਵੇਂ ਨਾ ਇਸ ਰਸਤੇ 'ਤੇ ਨਾ ਤੁਰੋ ਭੁੱਲ ਜਾਂਗੇ ਫਿਰ ਵਾਰ ਵਾਰ ਜੰਮਣਾ ਮਰਨਾ ਪੈਣਾ ਇੱਦਾਂ ਦੇ ਵਹਿਮ 'ਚ ਪੈ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੋ ਏਦੂ ਵੱਡਾ ਦਰ ਕੋਈ ਨਹੀਂ ਏਦੂ ਵੱਡਾ ਥਾਂ ਕੋਈ ਨਹੀਂ ਐਡਾ ਵੱਡਾ ਦਾਤਾ ਜਿਹਨੂੰ ਮਨੋ ਕਿਉਂ ਵਿਸਾਰਦਾ ਐਡਾ ਵੱਡਾ ਦਾਤਾ ਜਿਹਨੂੰ ਮਨੋ ਕਿਉਂ
विसार एडा वड्डा दाता जी नू मनो क्यों विसार दे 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 लंगर पकड़ लग पिया किसी ने जा दस्या कहिंदे जी ओ कल्याणा है गुरु का गुरु अर्जन देव का सेवक ओ नहीं मन्निया ओ नहीं उन्हें तुहाडी गल नहीं मन्नी कहिंदे लियाओ फड़ के लै गए वो बेपरवाह सी किसे दी परवाह नहीं सी करदा भावे कोई होवे जदों बाद राजे दे सामने लेके गए राजा कहिंदा तू नास्तक है तू अग बाल ली कहिंदा जी मैं नास्तक नहीं मैं तो श्रद्धावान हाँ फिर तू क्यों नहीं मन्नी सारियां ने वर्त रखिया तू वर्त नहीं रखदा कहन लगा नहीं साडा यह सिद्धांत नहीं छोड़ा है अन्न कर है पखंड ना सुहागण ना ओहरंड मैं बड़ी बारी अर्ज की थी है मैं प्रशादा छड़ के बह जाना प्रशादा छड़न नाल धर्मी नहीं बनिया जांदा वर्त रखण दी मर्यादा सिख धर्म विच नहीं बहुत सारे लोग अज भी वर्त रखते हैं पर इदा दे वर्त नहीं रखने चाहिए इदा दे वहम विच नहीं पैना चाहिए ते गुरमुखो उन्हें आखिया भी असी वर्त नहीं रखते ठाकुरां दी पूजा नहीं करते तुसी मत्था नहीं टेकते उस वेले आखन लगा जी मैं नहीं टेकना जेल च बंद कर दियो लै गए जेल च फड़ के अगला दिन होया फिर कचहरी लग गई भाई कल्याणे नूं फिर ले आंदा आखन लग्या ठाकुर पिया मत्था टेक पूजा कर कहन लगा मैं इदा पत्थरां नूं पूजण वाला मैं नहीं हाँ मैं जेड़ा जर्रे जर्रे विच व्यापक है वह वाहिगुरु परमेश्वर उन्हूं असी पूजने हैं उन्हूं मनने हैं जेड़ा हर थान दे उत्ते है इदा मैं पत्थर अगे सिर नहीं चुकाउणा राजे नूं गुस्सा चढ़ गया बड़े गुस्से दे विच बोलिया कहन लगा इहनूं इदा करो इहदियां लत्तां वढ के इस रियासत तों बाहर सुट आओ लत्तां वढ दिओ इहदियां इह सजा दे दित्ती भाई कल्याणे नूं जदों इह सजा सुनाई गई इहने अरदास कीती धन गुरु अर्जन देव सच्चे पातशाह भावें आप जी दा हुक्म जिस तरह ते इदां वी प्रवान है पर तुसीं सेवा लाई है ड्यूटी लाई है प्रचार दी ते गुरु घर दी सेवा चलदी है मैनूं सेवादार बना के भेजिया है जे लत्तां वड्डियां गईआं फिर तुहाडे दर दी मैं सेवा नहीं कर सकांगा इस गल दा दुख मेहर करो इहने अरदास कीती ऐसी खेड वरती राजे नूं खलोते नूं दंदन पै गई उत्थे धरती ते डिग पिया नाल दे कोई पखा चलदा कोई पानी लिआउंदा कोई कुछ बड़े तरीके वरते ठीक ना होया फिर हौली हौली दंदन ते खोल दित्ती गई वैदा ने चार पंज दिन लंघण दे बावजूद भी वह होश विच ना आया फिर किसी स्याणे ने सलाह दित्ती कोलों बोलिया कहिंदे ओ भाई कल्याणे नूं इहनूं धक्का कर रहे हो इहदे नाल ਇਹ ਰੱਬ ਨੂੰ ਜਰੇ ਜਰੇ ਵਿੱਚ ਮੰਨਦਾ ਸਮਝਦਾ ਹੈ ਤੇ ਇਹਨੂੰ ਆਪਣੇ ਤਰੀਕੇ ਨਾਲ ਮੰਨਣ ਦਿਓ ਇਹ ਨਹੀਂ ਪੱਥਰਾਂ ਨੂੰ ਪੂਜਦਾ ਇਹਦੀ ਮਰਜ਼ੀ ਹੈ ਇਹਨੂੰ ਸਜ਼ਾ ਜਿਹੜੀ ਤੁਸੀਂ ਦਿੱਤੀ ਹੈ ਵੇ ਇਹਦੀਆਂ ਲੱਤਾਂ ਵੱਢ ਦਿੱਤੀਆਂ ਜਾਣੇ ਸਜ਼ਾ ਮਾਫ ਕਰੋ ਇਹਦੇ ਤੋਂ ਅਰਦਾਸ ਕਰਾਓ ਰਾਜਾ ਠੀਕ ਹੀ ਫਿਰ ਹੋਏਗਾ ਫਿਰ ਗੁਰਮੁਖੋ ਕਹਿੰਦੇ ਨੇ ਭਾਈ ਕਲਿਆਣੇ ਤੋਂ ਅਰਦਾਸ ਕਰਵਾਈ ਭਾਈ ਕਲਿਆਣਾ ਜੀ ਨੇ ਆ ਕੇ ਜਦੋਂ ਉਹਨਾਂ ਨੂੰ ਸਤਿਕਾਰ ਨਾਲ ਲੈ ਕੇ ਆਏ ਰਾਜੇ ਕੋਲ ਲਿਆਂਦਾ
फिर भाई कल्याणा जी ने धन गुरु अर्जन देव साहब के चरणा च अरदास की सच्चे पातशाह मेहर कर दियो ये अपनी भुल की खिमा मंगते ने ते बख्शिश करो ठीक हो जाए। राजा ठीक हो गया हौली हौली तुरन लग पिया। कई दिन बाद फिर उन्हें भाई कल्याणा जी ने सद्या दरबार च बुला के हाथ जोड़ के बह गया। कह लगा कल्याणा जी मैनू सच्चे पातशाह के चरणा च लैके चलो तुसी जिन्हां दे सिख। वह गुरु अर्जन देव सच्चे पातशाह जी का जदों नां लिया अमृतसर साहब रहिंदे ने कहिंदे मैनू दर्शन कराओ मैं दर्शन करने चाहुंदा। साडे महापुरशे कलाम कहिंदे हुंदे सी गुरसिखो अपना जीवन इदां दा बनाओ भी तुहाडे वल वेख के अगला आखे किहड़े गुरु का सिख है मैं भी उहदा बणा। अपना जीवन इदां दा बनाना चाहीदा दाग ना लाइए। श्री साहबा पा के कृपाना पा लईआं श्री साहबा पा लईआं फिर भी माड़े काम जे करदे रहे फिर ते सिखी नूं भी दाग लगदा है। अमृतधारी होईए ते इदां दे बणीए जिस संस्था नाल जुड़े होईए उस संस्था नूं दाग ना लगे। अमृतधारी आ पंथ नूं दाग लगदा है। हुण कई साडे कोल इत्थे आउण वाले ने कईआं दे दिमाग विच रहिंदा है वी असीं परमेश्वर द्वार साहिब जाने आ जे कोई गल ऐसी वैसी होएगी असीं करांगे ते उत्थों तक गल जाएगी। इथों तक कई कह भी देंदे ने आ फर्ज बनता भी जिहड़े बंदे आउण वाले ने संस्था नाल जुड़े ने अमृतधारी होए ने वह जे इस राह ते तुरे आ निर्वैर खालसा जथे दे विच आए आ जां गुरमुखो साडे जथे च रहिंदे ने जां उह बाहर ने कोशिश करिए भी कुछ इदां दा ना होवे जिहदे करके संस्था नूं दाग लगे ते पंथ नूं दाग लगदा। अगला कहिंदा वेखो सिख सिखी नूं दाग लगण वाली गल जदों सिख हो के भी गलतियां करी जांदे ते गुरमुखो उस वेले इदां दा जीवन सी भाई कल्याणा जी दा ते प्रभावित होया राजा। चलो कहिंदा मैं सच्चे पातशाह दे दर्शन करने धन गुरु अर्जन देव महाराज दे चरणां दे विच दर्शन कराउण वास्ते भाई कल्याणा जी लैके आए। पहली बारी सच्चे पातशाह दे दर्शन कीते निहाल हो गया। होवे सिफत कसम दी नूर अरसों कुरसों चटीए तुद रिठे सच्चे पातशाह मल जन्म जन्म दी कटी है। कैसे दर्शन होणगे गुरु साहब दे दर्शन ते रब दे प्यारियां दे के भुख लै जांदी है उहनां दे दर्शन किहो जिहे होणगे इह ते सोचिया भी नहीं जा सकदा। गुरमुखो इह ते जिन्हां ने उह आनंद माणिया उही जाणदे आ। असीं हुण महापुरशां दे दर्शन करन जदों जांदे हुंदे सां चा चढ़ जांदा सी जदों इदां कोई आ के कहिंदा सी ना कि महापुरश बाहर आ गए भजे जाना वो एक थान ते आराम नाल आसन ते बह जांदे सी चौंकड़ा मार के फिर लाइन लग जांदी सी सारिआं दी वारी वारी सिर सारे नमस्कार करदे सन बड़ा चिर उड़ीकदे रहिंदे सन। कई वारी कई कई दिन बाहर नहीं सन आउंदे हफ्ता हफ्ता उन्होंने बाहर ही ना आना चाली चाली दिन। मैं अज सवेरे ही यह गल करदा सां जिहड़े कमरे विच हवा की क्रॉसिंग ना होवे उत्थे सफोकेशन हो जांदी है। हवा जिथों क्रॉस ना होवे उत्थे साह लैण च दिक्कत आउंदी। साडे इत्थे बाहरले पासे हुण संगत ने कमरे बनाए ने ठेकेदार जी ने खन्ने तो उन्होंने ये थले दो कमरे मेरी रिहायश वास्ते उपर कमरा बनाया तीन कमरे ने। कई कहणगे कोठी साहब दे दर्शन करने ने। मैं कहना वो तुसी कहदे तो साडा नाम बदनाम कर दे दो कमरे थले अगे बरांडा उन्हें तुसी कोठी साहब ना ना कमरे तो दो ही ने ते उत्ते एक चबारा बनया एक उहदे नाल छोटी जी लाइब्रेरी है पढ़न वास्ते रीडिंग रूम इन्ना ही है होर नहीं ज्यादा तिने ही कमरे ने। तो कोठी कहणगे कई कोठियां इदां दियां नहीं होंदियां गुरमुखो ते उह महापुरशां दे प्यार वाले कई ने महापुरशां वास्ते भोरे भी बनांदे ने कई कई मंजली अस्थान शरधा हुंदी अपनी अपनी। मैं इन्हां नूं कहा सी भी सानू दो कमरियां दी लोड़ आ एक मैं कल्ले नहीं रहना हुंदा एक अद्धा सेवादार हुंदा कोल बहुता फिर लम्मा चौड़ा नहीं चाहीदा फिर सफाई भी करनी पिया करेगी इन्ना औखा काम। इस करके ਉਹ ਹੁਣ ਅੰਦਰ ਰਹਿਣ ਨਾਲ ਡਾਕਟਰ ਜਦੋਂ ਕਈ ਵਾਰੀ ਇੱਕ ਡਾਕਟਰ ਮੈਨੂੰ ਕਮਰੇ 'ਚ ਚੈੱਕ ਕਰਨ ਆਇਆ ਸੀ ਉਹ ਮੈਨੂੰ ਆ ਕੇ ਕਹਿੰਦਾ ਬਾਬਾ ਜੀ ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਖਾਈ ਜਾਓ ਇੱਥੇ ਤੁਸੀਂ ਠੀਕ ਨਹੀਂ ਹੋ ਸਕਦੇ ਕਿਸੇ ਪਾਸਿਓਂ ਹਵਾ ਨਹੀਂ ਆਉਂਦੀ ਅੰਦਰ ਨਾ ਕੋਈ ਬਾਹਰ ਕੋਈ ਕ੍ਰੋਸਿੰਗ ਨਹੀਂ ਇੱਥੇ ਇਹ ਤਾਂ ਨਿਰੀ ਬਿਮਾਰੀ ਹੈ ਇੱਥੇ ਦੋ ਦਿਨ ਰਹਿ ਜਾਓ ਸਾਹ ਔਖਾ ਹੋ ਜਾਂਦਾ ਅਤੇ ਮੈਂ ਹੈਰਾਨ ਹੁੰਦਾ ਕਿ ਜਿੱਥੇ ਅੱਜ ਮੈਂ ਸਵੇਰੇ ਹੀ ਇਹ ਗੱਲ ਸੋਚ ਰਿਹਾ ਸਾਂ ਬੈਠਾ ਕਿ ਜਿੱਥੇ ਸਾਡੇ ਮਹਾਂਪੁਰਸ਼ ਰਹਿੰਦੇ ਸੀ ਉਹ ਸੱਚਮੁੱਚ ਸਾਰਾ ਦਿਨ ਕਮਰੇ 'ਚ ਇੱਕ ਦਿਨ ਨਹੀਂ ਦੋ ਦਿਨ ਨਹੀਂ ਲਗਾਤਾਰ ਚਾਲੀ ਚਾਲੀ ਦਿਨ ਚੌਂਕੜਾ ਮਾਰ ਕੇ ਬੈਠੇ ਰਹਿੰਦੇ ਸੀ ਕਮਰੇ 'ਚੋਂ ਬਾਹਰ ਆਉਂਦੇ ਹੀ ਨਹੀਂ ਸੀ।
ਕਦੀ ਕਦੀ 24 ਘੰਟਿਆਂ ਚੋਂ ਘੰਟਾ 2 ਘੰਟੇ ਬਾਹਰ ਆਉਂਦੇ ਸੀ, ਇਦੋਂ ਵੱਧ ਬਾਹਰ ਨਹੀਂ ਸੀ ਆਉਂਦੇ, ਜ਼ਿਆਦਾਤਰ ਉਹ ਅੰਦਰ ਹੀ ਰਹਿੰਦੇ ਸੀ, ਭਜਨ ਕਰਦੇ ਰਹਿੰਦੇ ਸੀ। ਸਵੇਰੇ 2 ਵਜੇ ਉੱਠਣਾ, 6:30 ਵਜੇ ਤੱਕ ਚੌਂਕੜਾ ਮਾਰ ਕੇ ਰੱਖਣਾ, 6:30 ਵਜੇ ਸੇਵਾਦਾਰ ਚਾਹ ਲੈ ਕੇ ਜਾਂਦਾ ਸੀ, ਜੇ 2 ਮਿੰਟ ਚਾਹ ਲੇਟ ਹੋ ਗਈ ਫਿਰ ਨਹੀਂ ਸੀ ਛੱਡਦੇ। ਉਹਦਾ ਕਾਰਨ ਇਹ ਸੀ ਸਮੇਂ ਦੇ ਬੜੇ ਪਾਬੰਦ ਸਨ, ਸਹੀ ਟਾਈਮ ਤੇ ਖਾਣਾ, ਸਹੀ ਟਾਈਮ ਤੇ ਜਿੰਨਾ ਕੁ ਆਰਾਮ ਕਰਨਾ, ਬੈੱਡ ਤੇ ਕਦੇ ਲੰਮੇ ਨਹੀਂ ਸੀ ਪਏ, ਮੂੜਾ ਹੁੰਦਾ ਸੀ ਕਾਨੇ ਵਾਲੀ ਕੁਰਸੀ ਉਹਦੇ ਉੱਤੇ ਬਸ ਥੋੜਾ ਜਿਹਾ ਸਿਰ ਟੇਢਾ ਕਰ ਲੈਂਦੇ ਸੀ ਗਰਦਨ, ਉੱਥੇ ਹੀ ਉਹਨਾਂ ਨੇ 1.5-2 ਘੰਟੇ ਆਰਾਮ ਕਰਨਾ, ਬੈੱਡ ਤੇ ਨਹੀਂ ਸੀ ਪੈਂਦੇ। ਇਦਾਂ ਹੀ ਬੜਾ ਸਾਧਿਆ ਸੀ ਜੀਵਨ ਆਪਣਾ, ਐਵੇਂ ਨਹੀਂ ਸੀ ਸਾਧੂ, ਸੱਚਮੁੱਚ ਬੜਾ ਸਾਧਿਆ ਸੀ। ਤੈਸੇ ਦੁੱਖ ਭੂਖ ਸੁੱਧ ਸਾਧਨ ਕੇ ਸਾਧ ਪਏ, ਤਾਂ ਹੀ ਤੇ ਜਗਤ ਕੋ ਕਰਤ ਨਿਸਤਾਰੋ। ਬੜੀ ਵੱਡੀ ਘਾਲਣਾ ਘਾਲੀ ਸੀ, ਤੇ ਏਸੀ ਵੀ ਲੱਗਿਆ ਹੋਇਆ ਸੀ, ਏਅਰ ਕੰਡੀਸ਼ਨ ਸੀ ਕਮਰਾ, ਪਰ ਮੈਂ ਕਦੇ ਉਹ ਏਸੀ ਨੂੰ ਚੱਲਦਾ ਨਹੀਂ ਵੇਖਿਆ, ਮੈਂ ਇੰਨੇ ਚਿਰ ਉੱਥੇ ਰਿਹਾ। ਗਰਮੀ ਦੇ ਵਿੱਚ ਵੀ ਸਾਦਾ ਜਿਹਾ ਪੱਖਾ ਹੀ ਲੱਗਿਆ ਹੁੰਦਾ ਸੀ ਅੰਦਰ, ਅੰਦਰ ਤੇ ਅਸੀਂ ਕਦੇ ਵੜੇ ਨਹੀਂ ਸੀ, ਨਾ ਵੇਖਿਆ ਸੀ ਉਹ ਰਹਿੰਦੇ ਕਿੱਥੇ ਨੇ, ਪਰ ਉਹ ਬਿਲਕੁਲ ਸਾਦਾ ਜਿਹਾ ਉਸੇ ਕਮਰੇ ਦੇ ਵਿੱਚ ਹੀ ਉਹਨਾਂ ਨੇ ਸਾਰੀ ਉਮਰ ਕੱਟੀ ਹੈ। ਹੁਣ ਉੱਥੇ ਬਾਹਰਲੇ ਪਾਸੇ ਲਿਖਿਆ ਤਪ ਸਥਾਨ, ਸੰਗਤ ਨਮਸਕਾਰ ਕਰਦੀ ਹੈ ਭਾਵਨਾ ਜਿਨ੍ਹਾਂ ਦੀ, ਤੇ ਗੁਰਮੁਖੋ ਕਦੇ ਉਹਨਾਂ ਨੇ ਮੈਂ ਵੇਖਿਆ ਬਾਹਰਲੇ ਪਾਸੇ ਕਦੇ ਬਹੁਤ ਘੱਟ ਥੋੜ੍ਹਾ ਜਿਹਾ ਸਮਾਂ ਬਹਿਣਾ, 40-40 ਦਿਨ ਅੰਦਰ ਚੌਂਕੜਾ ਮਾਰ ਕੇ ਬੈਠੇ ਰਹਿੰਦੇ ਸੀ। ਜਦੋਂ ਮਹਾਂਪੁਰਸ਼ਾਂ ਦੀ ਬਰਸੀ ਆਉਂਦੀ ਸੀ, ਸੰਤ ਬਾਬਾ ਈਸ਼ਰ ਸਿੰਘ ਜੀ ਦੀ ਜਾਂ ਸੰਤ ਬਾਬਾ ਕਿਸ਼ਨ ਸਿੰਘ ਜੀ ਦੀ, ਉਦੋਂ ਕਈ ਕਈ ਦਿਨ ਵੈਰਾਗ ਵਿੱਚ ਰਹਿੰਦੇ ਸੀ, ਕੁੰਡੀ ਨਹੀਂ ਸੀ ਖੋਲਦੇ, ਅੰਦਰ ਹੀ ਬੈਠੇ ਰਹਿੰਦੇ ਸੀ, ਬਾਹਰ ਬਹੁਤ ਘੱਟ ਆਉਂਦੇ ਸੀ। ਤੇ ਜਦੋਂ ਕਦੇ ਉਹਨਾਂ ਨੇ ਮੈਂ ਆਪਣੇ ਉੱਥੇ ਰਹਿਣ ਦੀ ਗੱਲ ਕਰਦਾ, ਜਦੋਂ ਕਦੇ ਉਹਨਾਂ ਨੇ ਬਾਹਰ ਆਉਣਾ ਨਾ, ਤੇ ਚਾਹ ਚੜ ਜਾਣਾ, ਭੱਜ ਕੇ ਜਾਣਾ ਦਰਸ਼ਨ ਕਰਨ ਵਾਸਤੇ, 5-7 ਮਿੰਟ ਕੋਲ ਬਹਿਣਾ, ਫਿਰ ਇਸ਼ਾਰਾ ਹੋ ਜਾਂਦਾ ਸੀ ਕਿ ਜਾਓ ਭਾਈ ਸੇਵਾ ਕਰੋ, ਫਿਰ ਸੇਵਾ ਕਰਦੇ ਰਹਿਣਾ, ਦੂਰ ਵੀ ਖਲੋਤੇ ਰਹਿਣਾ, ਫਿਰ ਵੀ ਧਿਆਨ ਉੱਧਰ ਰਹਿਣਾ ਵੀ ਬਾਹਰ ਬੈਠੇ ਨੇ, ਫਿਰ ਉੱਧਰ ਆਨੇ ਬਹਾਨੇ ਗੇੜਾ ਲੱਗ ਜਾਏ, ਫਿਰ ਦਰਸ਼ਨ ਹੋ ਜਾਣ। ਬੜੇ ਰੱਜ ਰੱਜ ਦਰਸ਼ਨ ਕਰਦੇ ਸਾਂ, ਅੱਖਾਂ ਨਹੀਂ ਸਨ ਰੱਜਦੀਆਂ, ਪਿਆਰ ਵਾਲਿਆਂ ਦੀਆਂ ਅੱਖਾਂ ਤੇ ਰੱਜ ਹੀ ਨਹੀਂ ਸਕਦੀਆਂ। ਮੈਂ ਅੱਗੇ ਵੀ ਅਰਜ਼ ਕੀਤੀ ਸੀ, ਪਾਤੜਾ ਇੱਕ ਵਾਰੀ ਗਏ ਪਿੱਛੇ ਜੇ ਦੀਵਾਨ ਸਨ ਉੱਧਰ, ਤੇ ਇੱਕ ਪਰਿਵਾਰ ਲੈ ਗਿਆ ਘਰ, ਕਹਿੰਦੇ ਜੀ ਇੱਕ ਮਾਤਾ ਹੈ ਸਾਡੇ ਘਰ ਵਿੱਚ ਬਜ਼ੁਰਗ ਹੈ, ਉਹ ਜਾ ਨਹੀਂ ਸਕਦੀ, ਤੁਸੀਂ ਆ ਜਾਓ, ਉਹ ਦਰਸ਼ਨ ਮੇਲੇ ਕਰਨਾ ਚਾਹੁੰਦੀ ਹੈ। ਆਪਾਂ ਗਏ, ਜਲ ਪਾਣੀ ਛਕਿਆ, ਉਹ ਮਾਤਾ ਦੀ 80 ਸਾਲ ਤੋਂ ਵੱਧ ਉਮਰ ਸੀ, ਮੈਨੂੰ ਆਖਣ ਲੱਗੀ ਬਾਬਾ ਜੀ ਪਹਿਲਾਂ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਬੜੇ ਦਰਸ਼ਨ ਕੀਤੇ, ਉੱਥੇ ਨੇੜੇ ਹੀ ਪਿੰਡ ਸੀ ਸਾਡਾ, ਉਹਨਾਂ ਦੇ ਬੜੇ ਦਰਸ਼ਨ ਕੀਤੇ, ਨਿੱਕੀਆਂ ਨਿੱਕੀਆਂ ਹੁੰਦੀਆਂ ਸਾਂ ਮਹਾਰਾਜ ਉਦੋਂ ਜਵਾਨ ਸਨ, ਉਦੋਂ ਉਹਨਾਂ ਦੇ ਦੀਵਾਨ ਲੱਗਣੇ ਅਸੀਂ ਸੁਣਨੇ, ਉਮਰ ਲੰਘ ਗਈ ਉਹਨਾਂ ਦੇ ਦੀਵਾਨ ਸੁਣਦਿਆਂ, 40 ਸਾਲ ਤੋਂ ਵੱਧ ਸਮਾਂ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ, ਕਹਿੰਦੇ ਅਸੀਂ ਦੀਵਾਨ ਸੁਣੇ ਦਰਸ਼ਨ ਕੀਤੇ। ਫਿਰ ਉਸ ਤੋਂ ਬਾਅਦ ਉਹ ਸੱਚਖੰਡ ਚਲੇ ਗਏ, ਸੰਤ ਬਾਬਾ ਕਿਸ਼ਨ ਸਿੰਘ ਜੀ ਦੇ ਦਰਸ਼ਨ ਕਰਦੇ ਰਹੇ, ਮਹਾਂਪੁਰਸ਼ ਸੱਚਖੰਡ ਚਲੇ ਗਏ, ਸੰਤ ਬਾਬਾ ਮਹਿੰਦਰ ਸਿੰਘ ਜੀ ਜਰਗ ਵਾਲੇ ਮਹਾਂਪੁਰਸ਼ਾਂ ਕੋਲ ਜਾਂਦੇ ਰਹੇ, ਫਿਰ ਉਹਨਾਂ ਨੇ ਸਾਡੇ ਮਹਾਂਪੁਰਸ਼ਾਂ ਦਾ ਨਾਂ ਲਿਆ, ਕਹਿੰਦੇ ਸੰਤ ਗਿਆਨੀ ਕਰਮ ਸਿੰਘ ਜੀ ਕੋਲ ਵੀ ਅਸੀਂ ਜਾਂਦੇ ਰਹੇ, ਉਹਨਾਂ ਦੇ ਦਰਸ਼ਨ ਵੀ ਕਰਦੇ ਰਹੇ, ਹਲੌਰਾ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਨਾਂ ਲਿਆ, ਕਹਿੰਦੇ ਉਹਨਾਂ ਕੋਲ ਵੀ ਜਾਂਦੇ ਰਹੇ, ਪਰ ਬਾਬਾ ਜੀ 80 ਸਾਲ ਤੋਂ ਵੱਧ ਮੇਰੀ ਉਮਰ ਹੋ ਗਈ ਹੈ, 70 ਸਾਲ ਤੋਂ ਵੱਧ ਹੋ ਚੱਲੇ ਨੇ ਦਰਸ਼ਨ ਕਰਦਿਆਂ ਨੂੰ, ਪਰ ਪਤਾ ਨਹੀਂ ਗੱਲ ਕੀ ਹੈ, ਆ ਅੱਖਾਂ ਅਜੇ ਵੀ ਨਹੀਂ ਰੱਜੀਆਂ, ਇਹਨਾਂ ਦਾ ਰੱਜ ਹੀ ਨਹੀਂ ਹੁੰਦਾ, ਪਤਾ ਨਹੀਂ ਗੱਲ ਕੀ, ਇਹ ਰੱਜਦੀਆਂ ਨੇ ਗੁਰਮੁਖੋ। ਜੇ ਇੱਧਰ ਨੂੰ ਤੁਰ ਪਈਏ ਨਾ, ਨਾ ਪਈਏ ਤੇ ਗੱਲ ਵੱਖਰੀ ਹੈ, ਤੇ ਜੇ ਕਿਤੇ ਇਹਨਾਂ ਨੂੰ ਇੱਛਾ ਬਣ ਜਾਏ, ਲਗਨ ਲੱਗ ਜਾਏ ਨਾ ਵੀ ਦਰਸ਼ਨ ਕਰਨੇ ਨੇ, ਫਿਰ ਪਿਆਰ ਵਾਲੇ ਰਹਿ ਨਹੀਂ ਸਕਦੇ, ਮੱਛੀ ਤੜਫਦੀ ਹੈ ਨਾ ਜਿਵੇਂ ਪਾਣੀ ਬਿਨਾਂ, ਜਿਹੜੇ ਪਿਆਰ ਵਾਲੇ ਨੇ ਉਹ ਦਰਸ਼ਨਾਂ ਬਿਨਾਂ ਤੜਫਦੇ ਨੇ। ਇਹ ਤੇ ਹੁਣ ਪੁੱਛ ਕੇ ਵੇਖੋ ਗੁਰਮੁਖੋ, ਵਾਹ ਨਹੀਂ ਚੱਲਦੀ ਕੋਈ, ਵਾਹ ਨਹੀਂ ਚੱਲਦੀ, ਇੱਕ ਮਰਿਆ ਹੀ ਨਹੀਂ ਜਾਂਦਾ ਵੀ ਛੱਡ ਕੇ ਚਲੇ ਜਾਈਏ, ਪਰ ਕਸਰ ਕੋਈ ਨਹੀਂ। ਇਹ ਜਦੋਂ ਉਹ ਸਮਾਂ ਯਾਦ ਆਉਂਦਾ ਨਾ, ਮੈਨੂੰ ਅੱਜ ਇੱਕ ਸਿੰਘ ਕਹਿੰਦਾ ਦਿੱਲੀ ਤੋਂ ਆਇਆ, ਮੈਂ ਕੁਰਸੀ ਤੇ ਬੈਠਾ ਸਾਂ, ਮੈਨੂੰ ਕਹਿੰਦਾ ਬਾਬਾ ਜੀ ਜਦੋਂ ਯਾਦ ਆਏ ਫਿਰ ਕੀ ਕਰਿਆ ਕਰੀਏ। ਮੈਂ ਕਿਹਾ ਫਿਰ ਭਜਨ ਕਰਿਆ ਕਰੋ, ਪਾਠ ਕਰਿਆ ਕਰੋ, ਨਹੀਂ ਜੇ ਯਾਦ ਆਏ ਫਿਰ ਕੀ ਕਰੀਏ, ਮੈਂ ਕਿਹਾ ਆ ਜਿਆ ਕਰੋ ਮਿਲ, ਮਹੀਨੇ ਬਾਅਦ ਆਉਂਦੇ ਹਾਂ ਜੀ, ਜੇ ਫਿਰ ਵੀ ਵਿੱਚ ਦੀ ਯਾਦ ਆ ਜਾ। ਉਹ ਆਪਣਾ ਆਪਣਾ ਆਪਣੀ ਗੱਲ ਪਿਆ ਕਰਦਾ ਸੀ, ਪਰ ਮੈਂ ਮਨ 'ਚ ਸੋਚ ਰਿਹਾ ਸਾਂ ਤੂੰ ਤੇ ਆ ਜਾਏਗਾ, ਚੱਲ ਤੇਰੀ ਭਾਵਨਾ ਬਣ ਸਕਦੀ ਹੈ, ਅਸੀਂ ਕਿੱਥੇ ਜਾਈਏ। 10 ਸਾਲ ਹੋ ਗਏ ਆ, 10 ਸਾਲ, ਇੱਕ 10 ਮਿੰਟ ਨਹੀਂ ਸਾਂ ਅਸੀਂ ਕੱਟ ਸਕਦੇ, ਇਹਨਾਂ 10 ਸਾਲਾਂ 'ਚ
एक दिन एहो जिहा नहीं आया जदों उन्हां नूं असीं याद नहीं कीता, एक एक पल भी उन्हां नूं असीं भुला नहीं सके, क्योंकि उदों उम्र न्याणी सी, उदों सोझी नहीं सी बहुती। हुण अज तों 10 साल 12 13 साल पहलां उन्हां दी संगत कीती है, ते उस वेले ते उम्र बड़ी छोटी सी, 13 14 साल दी उम्र विच बहुता ज्ञान नहीं हुंदा, बहुता गल करन दा भी पता नहीं हुंदा, बहुतियां बेनतियां भी नहीं करनियां हुंदियां, पर उन्हां ने मैं जरूर असी साडी उम्र जरूर बच्चियां वाली सी, पर उन्हां ने प्यार बड़ा कीता। ये नहीं सोचिया भी चल बच्चे आ इन्हां ने किहनां नूं की पता है, बड़ा प्यार करदे सी, गोद विच बहा लैंदे सी, कई बारी प्यार विच चपेड़ भी मारदे सी, थोड़ी जी पोली जी, हर एक दे सुभा सी, जे कोई बच्चा हुंदा सी उहदे पोली जी चपेड़ मारदे सी, ते ओह समां किते ओह नहीं आउणा, क्योंकि हुण ते जी जी करदे ने सारे, जे असीं उत्थे भी जांदे आ उत्थे भी जी जी करदे ने, बाबा जी करदे ने, पर उहनां दा नां लैणा, उहनां दा सद्दणा, जहां अकबर दी मां मर गई ते ओ सारे रोंदे ने, कहिंदे बादशाह भी रोंदा, कहिंदे तूं क्यों रोना है, बादशाह नूं कोई कहिंदा बादशाह सलामत बड़े लोक ने बड़ी माया, तुसीं क्यों रोंदे हो, कहिंदा रोण इस गल दा है मैनू अकबर नहीं कहना किसे ने, मैनू बादशाह ते दुनिया ही कहेगी, मत्था टेकेगी, सीस झुकाएगी, पर ओ लाड नहीं लड़ाउणा किसे। इस करके गुरमुखो ओ जेड़ा आनंद सी ना, ओ समा सी जेड़ा, ओ मुड़ के नहीं आउणा, सब कुछ मिल जाएगा। उन्हां ने दिता बड़ा कुछ है, बख्शिश बड़ी कीती है, इस राह ते तोरिया बाणा पवाया है, आपे मेहर करके बेदाग भी उन्हां ने रखना है, कृपा भी रखनी, गुरु ग्रंथ साहब नाल जोड़िया है, पर गुरमुखो ओ घाटा कदे भी पूरा नहीं हो सकना। खंभ मुकांदड़े जे लहा किन्ना सावी तोल, तन जड़ाई अपने लहा सो सजन टोल, उठ के गुरा नू मिल जा जे खंभ विच दे होण बुझारी, उठ के गुरा नू मिल जा विच दे होण बुझारी, उठ के गुरा नू मिल जा ਵਿੱਚ ਦੇ ਹੋਣ ਗਾਰੀ, ਉੱਠ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿੱਚ ਦੇ ਹੋਣ ਗਾਰੀ, ਉੱਠ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿੱਚ ਦੇ ਹੋਣ ਗਾਰੀ, ਉੱਠ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿੱਚ ਦੇ ਹੋਣ ਗਾਰੀ, रही हुई है ना हमेशा बनी रही, बैठा रहो तू शीश झुका के प्रभु जी आप उठावन को, बैठा रहो तू शीश झुका के प्रभु जी आप उठावन के, बैठा रहो तू शीश झुका के प्रभु जी आप उठावन के, बैठा रहो तू शीश झुका के प्रभु जी आप उठावन के,
घर लिशका ले शब्द नाल अपने आप नु धो लै भजन करी चल मन शुद्ध हो जाए जदो हिरदा शुद्ध हो जाएगा फिर कृपा होएगा तो शब्दी घर लिशका ले सजन जी फेरा पावन तो शब्दी घर लिशका ले सजन जी फेरा पावन बैठे रहिए कबीर किसो किसो कुकी है ना सोइए आसार रात दिवस के कुकने कबहू के सुने पुकार पर पावे जो मर्जी कर लो गुरमुखो ओ अखा उना दे दर्शना नू हमेशा तरस दिए ही रहनगियां मैं कल भी उथे स्थान ते भी ये बेनती कीती सी कृष्ण जी नाल राधा दा बड़ा प्रेम सी भगवान मनदी सी रब मनदी सी गोकुल च छड़ के द्वारका चले गए द्वारका च लग पे रहन उत्थों एक बारी उदो नू भेजिया कहिंदे जा के समझाई उन्नू मैं आवांगा जरूर भगवान ने उदो नू भेजिया ते गुरमुखो उदो आके राधा नू लग पिया ज्ञान दियां गल्लां दसन आके कहिंदा बड़ा प्रेम करदे ने जरूर आउणगे तू हौसला रख तू भरोसा रख वो आखन लगी बे उदो बह जा तेरिया गल्लां कम नहीं आउणियां इत्थे तेरा इत्थे ज्ञान कम नहीं आउणा इह ते जिस लागी पीर ब्रह्म की सो जाणे जरिया ओही जाणदा किसे दी मां मर जांदी है पता नहीं लगदा जदों अपनी जांदी है फिर पता लगदा मां दा दुख की हुंदा उदो नहीं पता लगता दूजे दे उदो नहीं पता लगना इते फिर जिन्ना दियां तुर गईयां मावां हत्थों टुकड़े खोल ले कामां जदों आप ते बीत दी है ना फिर पता लगता वी की हुंदा प्रेम किसे दे साधु चले जाण आपां भी चले जांगे चलो जी ए रोंदे ने वेखीदा पर जिन्ना नाल असीं प्रेम करदे आ ना जदों किते ओह जाणगे हत्थी तोरना पैगा फिर पता लगेगा वे उदो टिक के बह जा बहुतियां गल्लां ना मार तेनू नहीं पता तेरे ज्ञान दी पुड़ी ना कम आउणी इत्थे तेरा ज्ञान नहीं कम आउणा तेरे ज्ञान दी पुड़ी ना कम आउणी इस रोग दी दवाई Thank you.
से दिल की कौन जान लो जिस तन लगिया कोई तन जान से दिल की कौन जान लो जिस तन लगिया कोई तन जान किसे दिल की कौन जान लो जिस तन लगिया कोई तन जान किसे दिल की कुछ वेखिया थां थां उत्ते पर अपने प्यारे बिना उजाड़ दिसदा है। गुरमुखो आपां गुरु अर्जन देव साहिब जी दा शहीदी पुरब मनाने हैं। वेखो प्यार वाले प्यार करदे ने, कोई कोई अख है जिहड़ी उहनां दे प्यार विच वी वैरागी हो जांदी है, रोंदे ने। कई कलगियां वाले दा इतिहास चलदा, जार जार रोंदे ने। ਸ਼ਹੀਦੀ ਦੀ ਕੈਸਟ ਲੱਗੀ ਹੋਵੇ, ਰੋਣ ਲੱਗ ਜਾਣਗੇ ਬੈਠੇ ਬੈਠੇ। ਕੋਈ ਕੋਈ ਹੁੰਦਾ ਹੈ ਜਿਹੜਾ ਸਤਿਗੁਰੂ ਦੇ ਪਿਆਰ ਵਿੱਚ ਕਦੇ ਵੈਰਾਗੀ ਹੋ ਜਾਏ। ਪਰ ਪੁੱਛੋ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਉਸ ਵੇਲੇ ਨਾਲ ਸਨ, ਜਿਨ੍ਹਾਂ ਨੇ ਸਾਹਮਣੇ ਤੱਤੀ ਤਵੀ ਤੇ ਬਹਿੰਦਿਆਂ ਨੂੰ ਵੇਖਿਆ ਹੋਏਗਾ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬਹਿ ਗਏ। ਗੁਰਮੁਖੋ ਉਸ ਵੇਲੇ ਜੇਠ ਦਾ ਮਹੀਨਾ ਗਰਮ, ਤਵੀ ਗਰਮ, ਸੀਸ ਵਿੱਚ ਪੈ ਰਿਹਾ ਰੇਤਾ ਗਰਮ, ਚੰਦੂ ਦਾ ਸੁਭਾਅ ਗਰਮ, ਸਾਈ ਮੀਆਂ ਮੀਰ ਵਰਗੇ ਵੀ ਗਰਮ ਹੋ ਗਏ, ਉਹ ਵੀ ਠੰਡੇ ਨਾ ਰਹਿ ਸਕੇ। ਸਾਧੂ ਵੀ ਗਰਮ ਹੋ ਗਏ ਵੇਖ ਕੇ, ਸਾਈ ਮੀਆਂ ਮੀਰ ਡਿੱਠਾ ਹਾਲ ਆ ਜਦ ਯਾਰ ਦਾ, ਉਹ ਵਿਆਕੁਲ ਰੋ ਪਿਆ ਚੀਖੇ ਤੇ ਢਾਹੀ ਮਾਰਦਾ, ਬੜਾ ਰੋਇਆ ਸੀ। ਕਹਿੰਦਾ ਮਹਾਰਾਜ ਤੁਹਾਡਾ ਹਾਲ ਵੇਖਿਆ ਨਹੀਂ ਜਾਂਦਾ। ਤੇ ਫਿਰ ਗੁਰਮੁਖੋ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਵੀ ਤੇ ਵੀ ਬਹਿ ਗਏ। ਆਪਾਂ ਬੜੀ ਵਾਰੀ ਇੱਥੇ ਪੜ੍ਹਦੇ ਰਹੇ ਹਾਂ, ਬੜੀ ਵਾਰੀ ਇਤਿਹਾਸ ਤੁਸੀਂ ਸੁਣਿਆ। ਅੱਜ ਤੱਤੀਆਂ ਤਵੀਆਂ ਉੱਤੇ ਬਹਿ ਗਿਆ ਮਾਲਕ ਸਾਰੀ ਦੁਨੀਆਂ ਦਾ, ਸਮਾਧੀ ਲਾ ਕੇ ਮਹਾਰਾਜ ਤਵੀ ਉੱਤੇ ਵੀ ਬਹਿ ਗਏ ਸਨ। ਤੇ ਇੱਕ ਸਮਾਂ ਐਸਾ ਵੀ ਆਇਆ, ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਕਹਿੰਦੇ ਰਾਵੀ ਵਿੱਚ, ਮਹਾਰਾਜ ਕਹਿੰਦੇ ਇਸ਼ਨਾਨ ਕਰਨਾ ਹੈ। ਚੰਦੂ ਆਖਣ ਲੱਗਾ ਇਸ਼ਨਾਨ ਕਰਨ ਜਾਣਗੇ, ਸਰੀਰ ਉੱਤੇ ਜ਼ਖਮ ਨੇ, ਛਾਲੇ ਹੋਏ ਨੇ, ਤੇ ਜਦੋਂ ਠੰਡਾ ਪਾਣੀ ਇਹ ਸਰੀਰ ਉੱਤੇ ਲੱਗੇਗਾ ਫਿਰ ਦਰਦ ਮਹਿਸੂਸ ਹੋਏਗਾ, ਫਿਰ ਤੜਫਣਗੇ। ਇਸ਼ਨਾਨ ਦੀ ਆਗਿਆ ਦੇ ਦਿੱਤੀ, ਸੇਵਾਦਾਰਾਂ ਨੂੰ ਖੋਲ੍ਹ ਦਿੱਤਾ ਗਿਆ। ਸੇਵਾਦਾਰ ਹੱਥਕੜੀਆਂ ਲੱਗੀਆਂ ਸਨ, ਛੱਡ ਦਿੱਤੇ ਗਏ। ਸੇਵਾਦਾਰਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੋਰ ਲਿਆ ਨਾਲ ਨਾਲ, ਮੋਢਿਆਂ ਦੇ ਉੱਤੇ ਹੱਥ ਰੱਖ ਲਏ ਮਹਾਰਾਜ ਨੇ। ਸੱਚੇ ਪਾਤਸ਼ਾਹ ਤੁਰੇ। ਮੇਰੇ ਖਿਆਲ ਤਿੰਨ ਚਾਰ ਸੰਗਰਾਂਦਾਂ ਪਹਿਲਾਂ ਦਿਨ ਦੇ ਦੀਵਾਨ ਤੇ ਤੁਸੀਂ ਗੁਰੂ ਗੋਬਿੰਦ ਸਿੰਘ ਬਾਰੇ ਸੁਣਿਆ ਸੀ। ਮਹਾਰਾਜ ਨੇ ਆਖਿਆ ਸੀ ਨਾ, ਮਾਛੀਵਾੜ ਦੇ ਜੰਗਲ ਵਿੱਚ ਜਦੋਂ ਗਏ ਆ ਮਾਨਸਿਆ, ਇਸ਼ਨਾਨ ਕਰਨਾ ਹੈ, ਗੁਲਾਬੇ ਦੇ ਖੂਹ ਤੇ ਲੈ ਕੇ ਜਾਣ ਲੱਗੇ। ਸੱਚੇ ਪਾਤਸ਼ਾਹ ਤੁਰਨ ਲੱਗੇ, ਕੰਡੇ ਵੱਜ ਗਏ ਸਨ ਇੰਨੇ ਕਿ ਤੁਰਿਆ ਨਾ ਗਿਆ। ਮਾਨਸੇ ਨੂੰ ਕਹਿੰਦੇ ਮਾਨਸਿਆ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਕੰਧਾੜੇ ਚੁੱਕ ਲਏ। ਫਿਰ ਉਹਨੇ ਮਰ ਨੂੰ ਕੰਧਾੜੇ ਚੁੱਕ ਲਿਆ ਸੀ, ਚੁੱਕ ਕੇ ਗੁਰੂ ਗੋਬਿੰਦ ਸਿੰਘ ਨੂੰ ਇਸ਼ਨਾਨ ਕਰਾਉਣ ਵਾਸਤੇ ਲਗਾਏ ਸੀ। ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਚੁੱਕ ਕੇ ਲਿਜਾਣਾ ਪਿਆ ਸੀ, ਤੁਰਿਆ ਨਹੀਂ ਸੀ ਗਿਆ। ਇਸੇ ਤਰ੍ਹਾਂ ਮਹਾਰਾਜ ਗੁਰੂ ਅਰਜਨ ਦੇਵ ਜੀ ਵੀ ਮੋਢਿਆਂ ਤੇ ਹੱਥ ਰੱਖ ਕੇ ਨਾ ਸੇਵਾਦਾਰਾਂ ਦੇ, ਇੱਕ ਉੱਧਰ ਇੱਕ ਉੱਧਰ ਹੌਲੀ ਹੌਲੀ ਕਦਮ ਪੁੱਟਦੇ ਨੇ, ਹੌਲੀ ਹੌਲੀ ਸਰੀਰ ਸਾਰਾ, ਗੁਰਮੁਖੋ ਸਾਰੇ ਸਰੀਰ ਤੇ ਛਾਲੇ ਹੀ ਛਾਲੇ ਹੋਏ ਨੇ, ਪੂਰਾ ਸੜ ਗਿਆ ਸੀ। ਤੇ ਰਾਵੀ ਦੇ ਵਿੱਚ ਗਏ, ਜਦੋਂ ਰਾਵੀ ਚ ਇਸ਼ਨਾਨ ਕਰਨ ਦੀ ਗੱਲ ਕਰਦੇ ਨੇ ਤੇ ਪਤਾ ਸੇਵਾਦਾਰਾਂ ਨੂੰ ਵੀ ਹੈ ਵੀ ਤਕਲੀਫ ਬੜੀ ਹੋਏਗੀ, ਠੰਡਾ ਪਾਣੀ ਹੈ ਆ ਰਿਹਾ, ਹੌਲੀ ਹੌਲੀ ਪਾਣੀ ਵਗਦਾ, ਮਰਜ ਵਿੱਚ ਵੜਦੇ ਨੇ ਸੇਵਾਦਾਰ, ਵੇਖਦੇ ਨੇ ਇਹ ਤੜਫਾਏਗਾ ਪਾਣੀ, ਦਰਦ ਬਹੁਤ ਹੋਏਗੀ। ਪਰ ਉਹ ਸਮਾਂ ਹੁਣ ਸੇਵਾਦਾਰਾਂ ਜਿਨ੍ਹਾਂ ਨੇ ਵੇਖਿਆ ਉਹੀ ਜਾਣਦੇ ਆ। ਅਸੀਂ ਮਹਾਂਪੁਰਸ਼ਾਂ ਦੇ ਅੰਤਮ ਸੰਸਕਾਰ ਵੇਲੇ ਮੈਨੂੰ ਸੇਵਾਦਾਰ ਨੇੜੇ ਲਿਜਾਂਦੇ ਰਹੇ। ਸਾਡੇ ਦੀਵਾਨ ਉਦੋਂ ਸੇਖਾ ਪਿੰਡ ਸੀ, ਉੱਥੇ ਚੱਲਦੇ ਸੀ ਸੇਖਾ ਜਲੂਰ, ਜਦੋਂ ਮਹਾਂਪੁਰਸ਼ਾਂ ਨੇ ਸਰੀਰ ਛੱਡਿਆ ਸੀ 10 ਸਾਲ ਪਹਿਲਾਂ। ਪੰਜ ਦੀਵਾਨ ਸਨ, ਤੀਸਰਾ ਦੀਵਾਨ ਸੀ ਉਸ ਦਿਨ ਜਿਦਣ ਮਹਾਰਾਜ ਨੇ ਸਰੀਰ ਛੱਡਿਆ ਸੀ। ਮੈਂ ਉਸ ਦਿਨ ਦੀਵਾਨ ਤੇ ਨਹੀਂ ਸੰਗਿਆ, ਅਗਲੇ ਦਿਨ ਵੀ ਦੀਵਾਨ ਤੇ ਨਹੀਂ ਸੰਗਿਆ।
ਜਿੱਦਣ ਲਾਸਟ ਦੀਵਾਨ ਸੀ ਸੰਸਕਾਰ ਕਰਾ ਕੇ ਉਦਣ ਮੈਂ ਦੀਵਾਨ ਚ ਗਿਆ ਸਾਂ, ਸਾਰਾ ਦੀਵਾਨ ਸਾਡਾ ਰੋਂਦਿਆਂ ਦਾ ਲੰਘ ਗਿਆ ਸੀ, ਬਹਿ ਗਿਆ ਵਾਜੇ ਤੇ, ਪਰ ਕੋਈ ਪਤਾ ਨਹੀਂ ਵੀ ਉੱਥੇ ਕੀ ਹੋ ਰਿਹਾ। ਇੰਨੀ ਸੁੱਧ ਬੁੱਧ ਭੁੱਲ ਗਈ, ਜਿਹਨੇ ਸੰਸਕਾਰ ਕਰਾ ਕੇ ਆਏ ਫਿਰ ਕੀਰਤਨ ਕਿੱਥੋਂ ਹੋਣਾ ਸੀ। ਮੈਂ ਜਦੋਂ ਸੇਵਾਦਾਰਾਂ ਨਾਲ ਗਏ ਆ ਨਾ ਸੀ, ਉੱਥੇ ਇੱਕੋ ਹੀ ਗੱਡੀ ਹੁੰਦੀ ਸੀ, ਉਦੋਂ ਪੰਜ ਚਾਰ ਸੇਵਾਦਾਰ ਸਨ ਤੇ ਇੱਕ ਰਸਤੇ ਚ ਯਾਦ ਆਇਆ ਮਲੇਰਕੋਟਲੇ, ਕਹਿੰਦੇ ਉੱਤੇ ਚਾਦਰ ਵੀ ਲੈ ਜਾਓ ਲੋਈ ਪਾਉਣ ਵਾਸਤੇ। ਚਲੋ ਲੈ ਗਏ, ਮੈਂ ਕਿਹਾ ਵੀ ਖਰੀਦ ਲਓ, ਉਹਨਾਂ ਨੇ ਖਰੀਦ ਲਈ ਲੋਈ ਇੱਕ ਦੁਸ਼ਾਲਾ। ਜਦੋਂ ਉੱਥੇ ਗਏ ਤੇ ਇਦਾਂ ਥਮਲੇ ਨਾਲ ਲੱਗ ਕੇ ਮੈਂ ਬੈਠਾ ਸਾਂ, ਅੰਦਰੋਂ ਸਰੀਰ ਮਹਾਂਪੁਰਸ਼ਾਂ ਦਾ ਬਾਹਰ ਲੈ ਆਉਂਦਾ ਬੈੱਡ ਤੇ ਪਾ ਦਿੱਤਾ ਸੰਗਤ ਦੇ ਦਰਸ਼ਨ ਕਰਨ ਵਾਸਤੇ। ਮੈਨੂੰ ਬੜੇ ਸੇਵਾਦਾਰ ਜ਼ੋਰ ਲਾਉਂਦੇ ਰਹੇ, ਕਈ ਕਹਿੰਦੇ ਰਹੇ ਨੇੜੇ ਹੋ ਕੇ ਫੋਟੋ ਖਿਚਾ ਲਓ। ਮੈਂ ਕਿਹਾ ਤਸਵੀਰ ਖਿਚਾਈ ਜਾਂਦੀ ਕਿਤੇ ਹੁਣ ਇੱਥੇ ਖਲੋ ਕੇ, ਮੈਂ ਉਹਨਾਂ ਦਾ ਚਿਹਰਾ ਨਹੀਂ ਵੇਖਿਆ ਨੇੜੇ ਜਾ ਕੇ। ਮੇਰੇ 'ਚ ਇੰਨੀ ਹਿੰਮਤ ਨਹੀਂ ਸੀ ਪੈਂਦੀ ਕਿ ਮੈਂ ਉਹਨਾਂ ਨੂੰ ਇੱਦਾਂ ਪਿਆ ਹੋਇਆਂ ਨੂੰ ਵੇਖਾਂ। ਅਸੀਂ ਤਾਂ ਉਹਨਾਂ ਦੇ ਹਮੇਸ਼ਾ ਦਰਸ਼ਨ ਹੱਸਦਿਆਂ ਦੇ ਕੀਤੇ ਸੀ। ਉਹ ਸਮਾਂ ਸੀ ਨਾ ਜਿਹੜਾ ਕਹਿੰਦੇ ਦੁਸ਼ਾਲਾ ਬਾਬਾ ਜੀ ਪਾ ਦਿਓ, ਸਾਰੇ ਮਹਾਂਪੁਰਸ਼ ਦੁਸ਼ਾਲੇ ਲੈ ਕੇ ਆਉਂਦੇ ਨੇ, ਆਪਣੇ ਤੇ ਵੱਡੇ ਨੇ। ਮੈਂ ਦੁਸ਼ਾਲਾ ਪਾਉਣ ਵਾਸਤੇ ਨਹੀਂ ਸੰ ਗਿਆ, ਮੈਂ ਸਿੰਘਾਂ ਨੂੰ ਫੜਾ ਦਿੱਤਾ। ਮੈਂ ਕਿਹਾ ਆਪੇ ਤੁਸੀਂ ਦੁਸ਼ਾਲਾ ਮਹਾਂਪੁਰਸ਼ਾਂ ਤੇ ਪਾ ਦਿਓ, ਮੇਰੇ ਵਿੱਚ ਇਹਨਾਂ ਦਾ ਆਹ ਰੂਪ ਵੇਖਣ ਦੀ ਹਿੰਮਤ ਨਹੀਂ, ਮੈਂ ਇੱਦਾਂ ਨਹੀਂ ਵੇਖ ਸਕਦਾ ਇਹਨਾਂ ਨੂੰ, ਪਿਆਂ ਨੂੰ ਇੱਦਾਂ ਨਹੀਂ ਵੇਖੇ ਜਾਂਦੇ, ਉਹ ਤੇ ਹੱਸਦੇ ਹੀ ਸੋਹਣੇ ਲੱਗਦੇ ਸੀ। ਫਿਰ ਗੁਰਮੁਖੋ ਇੱਕੋ ਵਾਰੀ ਮੈਂ ਜਦੋਂ ਲਾਸਟ ਵਾਰੀ ਉਹਨਾਂ ਨੇ ਬੋਲ ਦਿੱਤਾ ਸੀ ਨਾ ਕਿ ਹੁਣ ਸਰੀਰ ਲੈ ਕੇ ਜਾਣਾ, ਚਿਖਾ ਤਿਆਰ ਹੈ, ਸੰਗਤ ਰੌਲਾ ਨਾ ਪਾਏ, ਰਸਤਾ ਖਾਲੀ ਕਰ ਦਿਓ, ਇੱਕ ਮੌਕੇ ਉਹਨਾਂ ਨੇ ਬਸ ਸੈਕਟਰੀ ਨੇ ਬੋਲਿਆ, ਉਦੋਂ ਫਿਰ ਮੈਨੂੰ ਪਤਾ ਸੀ ਮਨਾ ਇੱਕ ਵਾਰੀ ਮੱਥਾ ਟੇਕ ਲੈ ਮੁੜ ਕੇ ਚਰਨ ਨਹੀਂ ਲੱਭਣੇ। ਉਦੋਂ ਮੈਂ ਬਸ ਨੇੜੇ ਗਿਆ ਸਾਂ ਇੱਕ ਵਾਰੀ, ਚਿਹਰੇ ਵੱਲ ਮੈਂ ਫਿਰ ਵੀ ਨਹੀਂ ਵੇਖਿਆ। ਹੁਣ ਵੀ ਉਹਨਾਂ ਦੇ ਅੰਤਮ ਸੰਸਕਾਰ ਦੀ ਸੀਡੀ ਬਣੀ, ਉਹ ਮੇਰੇ ਤੋਂ ਵੇਖੀ ਨਹੀਂ ਜਾਂਦੀ। ਮੈਂ ਕਦੇ ਨਹੀਂ ਵੇਖੀ ਵੀ ਉਹਨਾਂ ਦੀ ਅੰਤਮ ਸਮੇਂ ਦੀ ਯਾਤਰਾ, ਆਖਰੀ ਵਾਰ ਜਦੋਂ ਗਏ ਉਹ ਜਦੋਂ ਉਹਨਾਂ ਦੇ ਇੱਕ ਵਾਰੀ ਫਿਰ ਮੈਂ ਚਰਨਾਂ ਦੇ ਕੋਲ ਜਾ ਕੇ ਉਦੋਂ ਮੈਂ ਬਸ ਨਮਸਕਾਰ ਕੀਤੀ। ਦੁਸ਼ਾਲਾ ਪਾਉਣ ਦੀ ਹਿੰਮਤ ਨਹੀਂ ਸੀ। ਫਿਰ ਉਹਨਾਂ ਦਾ ਬਵਾਨ ਚੁੱਕ ਕੇ ਲਗਾਏ ਸੇਵਾਦਾਰ, ਪੰਜ ਚਾਰ ਚਾਰ ਬਦਲ ਬਦਲ ਕੇ ਨੇੜੇ ਹੁੰਦੇ ਰਹੇ, ਮੋਢਾ ਵੀ ਨਹੀਂ ਮੈਂ ਲਾ ਸਕਿਆ ਅਰਥੀ ਨੂੰ, ਹਿੰਮਤ ਨਹੀਂ ਸੀ ਪੈਂਦੀ। ਪਿੱਛੇ ਪਿੱਛੇ ਬਸ ਤੁਰਦੇ ਰਹੇ, ਦੂਰ ਖਲੋ ਕੇ ਮੈਂ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਵੇਖਿਆ ਜਿੱਦਣ ਉੱਥੇ ਸੰਸਕਾਰ ਹੋ ਰਿਹਾ ਸੀ, ਸਾਰਾ ਕੁਝ ਤੇ ਕਰਾ ਲਿਆ। ਜਦੋਂ ਲਾਂਬੂ ਲਾਉਣ ਦੀ ਵਾਰੀ ਆਈ ਨਾ, ਉਦੋਂ ਵੇਖਿਆ ਫਿਰ ਜਿਹੜੇ ਬਿਹੰਗਮ ਸਿੰਘ ਜਿਹੜੇ ਸਾਧ ਬਣ ਗਏ ਘਰ ਬਾਰ ਛੱਡ ਕੇ, ਉਹਨਾਂ ਪਿੱਛੇ ਕੱਫਣੀਆਂ ਪਾ ਲਈਆਂ। ਕੱਫਣੀ ਹੀ ਹੁੰਦੀ ਹੈ, ਚੋਲੇ ਦਾ ਰੰਗ ਜਿਹੜਾ ਮਰਜ਼ੀ ਹੋਵੇ, ਜਿਹੋ ਜਿਹਾ ਮਰਜ਼ੀ ਪਾ ਲਓ, ਇਹ ਕੱਫਣ ਹੁੰਦਾ ਹੈ। ਕੋਈ ਇਸ ਗੱਲ ਨੂੰ ਸਮਝੇ ਭਾਵੇਂ ਨਾ ਸਮਝੇ, ਸਭ ਕੁਝ ਦੁਨੀਆ ਦਾ ਛੱਡ ਕੇ ਤੁਰਨਾ। ਤੇ ਉਸ ਫਿਰ ਭੁੱਬਾਂ ਮਾਰਦੇ ਸੀ, ਤੇਰੇ ਪਿੱਛੇ ਸਾਧ ਹੋਏ ਸਾਂ, ਸਾਨੂੰ ਛੱਡ ਚੱਲਿਆ, ਹੁਣ ਕਿੱਧਰ ਜਾਈਏ, ਘਰ ਬਾਰ ਛੱਡ ਕੇ ਆ ਗਏ ਸਾਂ, ਸਭ ਕੁਝ ਛੱਡ ਦਿੱਤਾ ਸੀ, ਹੈ ਹੀ ਨਹੀਂ ਸੀ ਸਾਡਾ ਤੇ ਕੋਈ ਤੇਰੇ ਬਿਨਾਂ, ਤੂੰ ਛੱਡ ਚੱਲਿਆ, ਹੁਣ ਹੈ ਕੌਣ ਹੈ, ਕਿਹਦੇ ਸਹਾਰੇ ਰਵਾਂਗੇ। ਤੇ ਗੁਰਮੁਖੋ ਉਹ ਸਮਾਂ ਨਾ ਰੱਬ ਕਿਸੇ ਤੇ ਲਿਆਵੇ, ਧੰਨ ਸਾਨੂੰ ਗੁਰਸਿੱਖ ਰਾਵੀ ਦੇ ਪਾਣੀ ਵਿੱਚ ਮਹਾਰਾਜ ਜਾ ਰਹੇ ਨੇ। ਤੂੰ ਠੋਕਰਾ ਨਾ ਮਾਰੋਏ, ਠੋਕਰਾ ਨਾ ਮਾਰੋਏ ਰਾਵੀ,
ਹਾਂ ਵੇਖਣਾ ਗੁਰਮੁਖੋ ਉਹ ਹਾਲ ਵੇਖਣਾ ਬੜਾ ਔਖਾ ਸੀ ਆਪਣੇ ਪਿਆਰੇ ਦਾ ਅਸੀਂ ਤੇ ਸੋਚਿਆ ਵੀ ਨਹੀਂ ਸੀ ਹਸਪੀਟਲ ਵਿੱਚ ਮਹਾਂਪੁਰਸ਼ਾਂ ਨੇ ਸਰੀਰ ਛੱਡਿਆ ਮੈਂ ਢੱਡਰੀਆਂ ਉਸ ਵੇਲੇ ਅਸਥਾਨ ਉੱਤੇ ਸਾਂ ਸ਼ਾਮ ਨੂੰ 4 ਵਜੇ ਸਨ ਮੇਰੇ ਮਾਤਾ ਜੀ ਪਿੰਡੋਂ ਆਏ ਉਦੋਂ ਮੋਬਾਈਲ ਜਾਂ ਦੂਜੇ ਫੋਨ ਵੀ ਘੱਟ ਹੁੰਦੇ ਸੀ ਘਰ ਫੋਨ ਆਇਆ ਸੀ ਮੈਨੂੰ ਦੱਸਣ ਵਾਸਤੇ 4 ਵਜੇ ਆਏ ਮੈਨੂੰ ਆ ਕੇ ਕਹਿੰਦੇ ਮਿਲ ਕੇ ਰੋਣ ਲੱਗ ਪਏ ਮੈਂ ਪੁੱਛਿਆ ਕੀ ਹੋਇਆ ਰੋਂਦੇ ਕਿਉਂ ਮੈਨੂੰ ਕਹਿੰਦੇ ਬਾਬਾ ਜੀ ਚਲੇ ਗਏ ਸੱਚਖੰਡ ਮੈਂ ਕਿਹਾ ਕਿਹੜੇ ਬਾਬਾ ਜੀ ਇਹ ਤੇ ਸੋਚਿਆ ਹੀ ਨਹੀਂ ਸੀ ਵੀ ਉਹ ਚਲੇ ਜਾਣਗੇ ਕਿਹੜੇ ਬਾਬਾ ਜੀ ਕਹਿੰਦੇ ਆਪਣੇ ਬਾਬਾ ਜੀ ਅਸੀਂ ਆਪਣੇ ਉਹਨਾਂ ਨੂੰ ਕਹਿੰਦੇ ਸਾਂ ਬਸ ਹੋਰ ਨਹੀਂ ਕੋਈ ਨਾ ਹੀ ਆਪਣਾ ਬਣਾਇਆ ਕਿਸੇ ਨੂੰ ਉਹ ਬਸ ਜਿੱਥੇ ਮਨ ਟਿਕਿਆ ਉੱਥੇ ਹੀ ਟਿਕਿਆ ਕਹਿੰਦੇ ਆਪਣੇ ਮਹਾਂਪੁਰਸ਼ ਮੇਰੀ ਜ਼ਿੰਦਗੀ ਵਿੱਚ ਬੜੇ ਉਤਰਾਅ ਚੜਾਅ ਆਏ ਨੇ ਜਾਂ ਆਉਣਗੇ ਪਰ ਮੈਂ ਇਹ ਕਹਿੰਦਾ ਕਿ ਸਭ ਤੋਂ ਭੈੜਾ ਦਿਨ ਸੀ ਉਹ ਜਿੱਦਣ ਮੈਨੂੰ ਇਹ ਸੁਨੇਹਾ ਮਿਲਿਆ ਉਹ ਚਲੇ ਗਏ ਜਿਨ੍ਹਾਂ ਨੇ ਜੀਵਨ ਬਣਾਇਆ ਇਦੋਂ ਮੰਦਭਾਗਾ ਦਿਨ ਨਹੀਂ ਆ ਸਕਦਾ ਉਹਨਾਂ ਦਾ ਜਾਣਾ ਬਹੁਤ ਵੱਡਾ ਘਾਟਾ ਹੈ ਪੂਰਾ ਹੀ ਨਹੀਂ ਹੋ ਸਕਦਾ ਕਦੇ ਸਭ ਕੁਛ ਮਿਲ ਜਾਏਗਾ ਪਰ ਉਹ ਨਹੀਂ ਮੁੜ ਕੇ ਮਿਲਣਾ ਗੁਰਮੁਖੋ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸੀ ਕੁਝ ਨਹੀਂ ਸੀ ਸੁੱਝਦਾ ਕੀ ਕਰੀਏ ਕਿੱਧਰ ਜਾਈਏ ਕੀ ਬੋਲੀਏ ਕੀ ਨਾ ਬੋਲੀਏ ਸੁੱਧ ਬੁੱਧ ਭੁੱਲ ਗਈ ਸੀ ਫਿਰ ਤੁਰੇ ਉਸ ਅਸਥਾਨ ਵੱਲ ਕਦੇ ਫਲਵਾੜੀ ਚ ਖਲੋਤੇ ਮਿਲ ਪੈਂਦੇ ਸਨ ਕਦੇ ਬਾਹਰ ਖਲੋਤੇ ਹੀ ਦਰਸ਼ਨ ਦੇ ਦਿੰਦੇ ਸਨ ਉਸ ਦਿਨ ਵੇਖਿਆ ਉੱਥੋਂ ਦਾ ਹਾਲ ਜਿਹੜਾ ਵੀ ਮਿਲਦਾ ਸੀ ਫੁੱਬਾ ਮਾਰਦਾ ਸੀ ਕੋਈ ਕਿਸੇ ਨਾਲ ਗੱਲ ਨਹੀਂ ਸੀ ਕਰਦਾ ਕੋਈ ਕਿਸੇ ਥੰਮਲੇ ਨਾਲ ਲੱਗ ਕੇ ਰੋਂਦਾ ਸੀ ਕੋਈ ਉਹਨਾਂ ਦੇ ਆਸਣ ਕੋਲ ਬੈਠਾ ਰੋਂਦਾ ਸੀ ਗੱਡੀ ਉਹਨਾਂ ਦੀ ਆਈ ਨਹੀਂ ਸੀ ਅਜੇ ਲੁਧਿਆਣੇ ਤੋਂ ਸ਼ਾਮ ਨੂੰ ਸਰੀਰ ਆਇਆ ਉਹਨਾਂ ਦੀ ਗੱਡੀ ਆ ਗਈ ਖਾਲੀ ਆਈ ਫਿਰ ਹਸਪੀਟਲ ਵਾਲਿਆਂ ਦੀ ਗੱਡੀ ਵਿੱਚ ਸਰੀਰ ਪਾ ਕੇ ਲਿਆਏ ਸਨ ਉਦੋਂ ਵੇਖਿਆ ਫਿਰ ਭੁੱਬਾ ਮਾਰਦੇ ਸੇਵਾਦਾਰਾਂ ਨੂੰ ਅਸੀਂ ਵੀ ਵਿੱਚ ਹੀ ਸਾਂ ਦੂਰ ਖਲੋ ਕੇ ਉਹਨਾਂ ਦੀ ਸਰੀਰ ਵੱਲ ਤੱਕਦੇ ਰਹੇ ਇੱਕੋ ਹੀ ਗੱਲ ਨਿਕਲਦੀ ਸੀ ਮੂੰਹ ਚੋਂ ਵੇਖ ਤਾਂ ਸਹੀ ਡਰੀ ਨਹੀਂ ਸੀ ਕੋਈ ਜਦੋਂ ਵੀ ਕੋਈ ਦੁੱਖ ਆਉਣਾ ਭੱਜ ਕੇ ਜਾਣਾ ਉਹਨਾਂ ਨੂੰ ਬੇਨਤੀ ਕਰ ਲਾਂਗੇ ਆਪੇ ਮਿਹਰ ਕਰਨਗੇ ਅਰਦਾਸ ਕਰ ਦੇਣਗੇ ਉਹਨਾਂ ਦੇ ਹੁੰਦਿਆਂ ਬੜਾ ਮਾਣ ਸੀ ਉਹਨਾਂ ਤੇ ਗੁਰਮੁਖੋ ਉਹ ਵੀ ਸਮਾਂ ਆ ਗਿਆ ਅੱਜ ਪੈ ਗਿਆ ਖਾਲੀ ਹੋ ਕੇ ਭਰੇ ਭਰੇ
दस न पैंदी जी तेरे देश दी दस न पैंदी जी तेरे देश दी दस न पैंदी जी तेरे देश दी दस न पैंदी जी ਦੱਸਣਾ ਪੈਂਦੀ ਜੀ ਤੇਰੇ ਦੇਸ਼ ਦੀ ਦੱਸਣਾ ਪੈਂਦੀ ਜੀ ਤੇਰੇ ਦੇਸ਼ ਦੀ ਕਿਹੜੇ ਦੇਸ਼ ਵਿੱਚ ਲਾਲ ਜਾਗ ਡੇਰੇ ਦੱਸਣਾ ਪੈਂਦੀ ਤੇਰੇ ਦੇਸ਼ ਦੀ ਕਿਹੜੇ ਦੇਸ਼ ਵਿੱਚ ਲਾਲ ਜਾਗ ਡੇਰੇ ਦੇਸ਼ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ ਉਹ ਮੁੜ ਕੇ ਨਹੀਂ ਲੱਭ ਕੇ ਲਿਆ ਸਕਦੇ ਉਹਨਾਂ ਨੂੰ ਬਸ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਸਕਦੀਆਂ ਨੇ ਬਸ ਇਹੀ ਸੇਵਾਦਾਰਾਂ ਕੋਲ ਹੁੰਦਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਉਹਨਾਂ ਦੀਆਂ ਯਾਦਾਂ ਮਨਾਉਂਦੇ ਰਹੀਏ ਬਹਾਨੇ ਨਾਲ ਉਹਨਾਂ ਨੂੰ ਯਾਦ ਕਰੀਦਾ ਰਲ ਮਿਲ ਕੇ ਪਿਆਰ ਵਾਲੇ ਜੁੜਦੇ ਨੇ ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਰਾਜੇ ਨੇ ਆ ਕੇ ਗੁਰੂ ਸਾਹਿਬ ਦਾ ਮਰੀਦ ਬਣ ਗਿਆ ਉੱਥੇ ਫਿਰ ਮਹਾਰਾਜ ਨੇ ਇੱਕ ਦਿਨ ਪੰਗਤੀ ਸੇਵਾਦਾਰ ਨੇ ਪੜ੍ਹੀ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾ ਜਿਹੜਾ ਕਰਤਾਰ ਲਿਖ ਦੇਵੇ ਉਹ ਮਿਟ ਨਹੀਂ ਸਕਦਾ ਰਾਜੇ ਦੇ ਮਨ 'ਚ ਸ਼ੰਕਾ ਹੋ ਗਿਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਕਹਿੰਦਾ ਮਹਾਰਾਜ ਭਾਈ ਵੀਰ ਸਿੰਘ ਨੇ ਬੜੀ ਸੋਹਣੀ ਲਿਖੀ ਇੱਕ ਕਥਾ ਬੇਨਤੀ ਕੀਤੀ ਕਹਿੰਦਾ ਮਹਾਰਾਜ ਜੇ ਲੇਖ ਨਹੀਂ ਮਿਟਦਾ ਜਿਹੜਾ ਬੰਦੇ ਨੇ ਕਰਮ ਕੀਤਾ ਭੋਗਣਾ ਹੀ ਪੈਂਦਾ ਹੈ ਫਿਰ ਉਹਨੂੰ ਸੰਗਤ ਕਰਨ ਦਾ ਕੀ ਲਾਭ ਜਿਹੜਾ ਬੀਜਿਆ ਉਹ ਵੱਢਣਾ ਹੀ ਪਏਗਾ ਤੇ ਆਪ ਜੀ ਦੀ ਸੰਗਤ ਵਿੱਚ ਆਉਣ ਦਾ ਫਾਇਦਾ ਕੀ ਹੋਇਆ ਬੀਜਿਆ ਤੇ ਵੱਢਣਾ ਹੀ ਪੈਣਾ ਭੋਗਣਾ ਹੀ ਪੈਣਾ ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਆਖਣ ਲੱਗੇ ਰਾਜਨ ਭੋਗੀ ਦਾ ਤੇ ਜ਼ਰੂਰ ਹੈ ਪਰ ਕਿਰਪਾ ਹੋ ਜਾਂਦੀ ਹੈ ਕਰਮ ਬਦਲ ਜਾਂਦਾ ਕਹਿੰਦੇ ਜੀ ਕਿਵੇਂ ਕਹਿੰਦੇ ਆਪੇ ਹੀ ਪਤਾ ਲੱਗ ਜੂ ਚਾਰ ਪੰਜ ਦਿਨ ਤੂੰ ਰਹਿ ਭਜਨ ਕਰਿਆ ਕਰ ਚਰਨਾ ਅੰਮ੍ਰਿਤ ਲਿਆ ਇਹਨੇ ਨਾਮ ਦੀ ਦਾਤ ਮਿਲ ਗਈ ਭਜਨ ਕਰਨਾ ਸ਼ੁਰੂ ਕਰ ਦਿੱਤਾ ਪ੍ਰੇਮ ਬਣ ਗਿਆ ਇਹਨੇ ਉੱਥੇ ਨੇੜੇ ਹੀ ਡੇਰਾ ਲਾਇਆ ਸੀ ਲੰਗਰ ਚੋਂ ਪ੍ਰਸ਼ਾਦਾ ਛੱਕ ਕੇ ਆਪਣੇ ਆਸਣ ਤੇ ਸੌਂ ਜਾਂਦਾ ਸੀ ਕਹਿੰਦੇ ਨੇ ਰਾਜਾ ਰਾਤ ਨੂੰ ਸੁੱਤਾ ਸੁੱਤੇ ਨੂੰ ਫਿਰ ਸੁਪਨਾ ਆਇਆ ਉਮਰ ਭੋਗੀ ਮਰ ਗਿਆ ਮਰਨ ਤੋਂ ਬਾਅਦ ਚੰਡਾਲਾਂ ਦੇ ਘਰ ਵਿੱਚ ਜਨਮ ਹੋਇਆ ਚੰਡਾਲਾਂ ਦੇ ਘਰ ਵਿੱਚ ਜਨਮਿਆ ਵੀ ਜਵਾਨ ਹੋਇਆ ਵਿਆਹਿਆ ਗਿਆ ਬੱਚਿਆਂ ਵਾਲਾ ਹੋ ਗਿਆ ਸੁਪਨੇ 'ਚ ਹੀ ਕਈ ਕੁਝ ਵੇਖ ਲਿਆ ਬੱਚਿਆਂ ਵਾਲਾ ਹੋ ਕੇ ਫਿਰ ਗੁਰਮੁਖ ਹੋਏ ਮਰਿਆ ਜਦੋਂ ਜਾਨ ਨਿਕਲ ਗਈ ਇਹਨੂੰ ਜਾਗ ਆ ਗਈ ਇਹ ਕਹਿੰਦਾ ਇਹ ਕੀ ਹੋਇਆ ਉਮਰ ਭੋਗ ਲਈ ਸਾਰੀ ਫਿਰ ਦੁਬਾਰਾ ਜਨਮ ਹੋ ਗਿਆ ਜਵਾਨ ਹੋ ਗਿਆ ਵਿਆਹਿਆ ਗਿਆ ਮਰ ਗਿਆ ਇਹ ਕੀ ਖੇਡ ਵਰਤੀ ਬੜਾ ਹੈਰਾਨ ਹੋਇਆ ਇਹ ਕਰਮ ਮੈਨੂੰ ਇੱਥੇ ਲੈ ਜਾਣਗੇ ਇਹੋ ਜਿਹਾ ਜਨਮ ਧਾਰਨ ਕਰਨਾ ਪਏਗਾ ਅਗਲਾ ਦਿਨ ਹੋਇਆ ਗੁਰੂ ਅਰਜਨ ਦੇਵ ਜੀ ਨੂੰ ਪੁੱਛਾਂ ਇੰਨਾ ਸਮਾਂ ਹੀ ਨਾ ਬਣ ਸਕਿਆ ਪੁੱਛਣ ਦਾ ਗੁਰਮੁਖੋ ਸ਼ਿਕਾਰ ਖੇਡਣ ਵਾਸਤੇ ਚਲਿਆ ਗਿਆ ਮਹਾਰਾਜ ਨੂੰ ਵੀ ਮਹਾਰਾਜ ਵੀ ਚਲੇ ਗਏ ਨਾਲ ਕਿਸੇ ਹਿਰਨ ਦੇ ਪਿੱਛੇ ਇਹਨੇ ਗੁਰਮੁਖੋ ਘੋੜਾ ਦੌੜਾਇਆ ਬੜੀ ਦੂਰ ਨਿਕਲ ਗਿਆ ਪਿਆਸ ਲੱਗੀ ਪਾਣੀ ਲੱਗਿਆ ਪੀਣ ਕਿਸੇ ਦਰਖਤ ਦੇ ਥੱਲੇ ਘੋੜਾ ਬੰਨ ਕੇ ਆਰਾਮ ਲੱਗ ਪਿਆ ਕਰਨ ਇਹਨਾਂ ਨੂੰ ਉੱਥੋਂ ਨੇੜੇ ਪਿੰਡ ਦੇ ਚੰਡਾਲਾਂ ਦੇ ਬੱਚੇ ਆ ਗਏ ਉਹਨਾਂ ਵਿੱਚੋਂ ਇੱਕ ਬੱਚਾ ਵੇਖਦਾ ਇਹਦੇ ਚਿਹਰੇ ਵੱਲ ਵੀ ਇਹ ਤੇ ਮੇਰਾ ਪਿਓ ਹੈ ਜਿਹੜਾ ਚਾਰ ਦਿਨ ਪਹਿਲਾਂ ਮਰਿਆ ਇਹ ਉਹ ਹੈ ਰਾਜਿਆਂ ਵਾਲੇ ਕੱਪੜੇ ਪਾਈ ਬੈਠਾ ਜਾ ਕੇ ਦੱਸਿਆ ਉਹਨੇ ਆਪਣੀ ਮਾਂ ਨੂੰ ਪਰਿਵਾਰ ਨੂੰ ਦੱਸਿਆ ਵੀ ਪਿਤਾ ਜੀ ਆਏ ਨੇ ਪਰ ਕੱਪੜੇ ਉਹਨੇ ਰਾਜਿਆਂ ਵਾਲੇ ਪਾਏ ਉਹ ਮਾਂ ਪਿਓ ਸਾਰਾ ਪਰਿਵਾਰ ਆ ਗਿਆ
ਉਹਨਾਂ ਨੇ ਆ ਕੇ ਵੇਖਿਆ ਉਹਦੀ ਘਰ ਵਾਲੀ ਕਹਿੰਦੀ ਚੱਲ ਘਰ ਤੂੰ ਆ ਕਿਹੜਾ ਭੇਖ ਬਣਾ ਲਿਆ ਤੇ ਸਮਝ ਲਿਆ ਤੂੰ ਮਰ ਗਿਆ ਹੈ ਪਰ ਮਰਿਆ ਨਹੀਂ ਤੂੰ ਤੇ ਰਾਜਾ ਬਣ ਗਿਆ ਬੱਚੇ ਤੇਰੇ ਭੁੱਖੇ ਮਰਦੇ ਚੱਲ ਕੇ ਪਰਿਵਾਰ ਸਾਂਭ ਇਹ ਵੇਖਦਾ ਵੀ ਬੱਚੇ ਤੇ ਉਹੀ ਨੇ ਜਿਹੜੇ ਸੁਪਨੇ ਚ ਵੇਖੇ ਸਨ ਮੈਂ ਇਹ ਤੇ ਉਹੀ ਪਰਿਵਾਰ ਹੈ ਸਾਰਾ ਇਹ ਕੀ ਖੇਡ ਵਰਤ ਗਈ ਗੁਰਮੁਖੋ ਫਿਰ ਬੜਾ ਚਿਰ ਉਹ ਖਿੱਚਦੇ ਰਹੇ ਇਹ ਜਾਵੇ ਨਾ ਇਹਨੇ ਨੂੰ ਮਹਾਰਾਜ ਆ ਗਏ ਸੰਗਤ ਆ ਗਈ ਸਾਰੀ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ ਕਹਿੰਦੇ ਜੀ ਇਹ ਸਾਡਾ ਪਰਿਵਾਰ ਦਾ ਮੁਖੀ ਹੈ ਥੋੜੇ ਦਿਨ ਪਹਿਲਾਂ ਮਰ ਗਿਆ ਹੁਣ ਘਰ ਨਹੀਂ ਜਾਂਦਾ ਰਾਜਾ ਕਹਿੰਦੇ ਮਹਾਰਾਜ ਤੁਸੀਂ ਤੇ ਜਾਣਦੇ ਹੋ ਇੰਨੇ ਦਿਨਾਂ ਤੋਂ ਮੈਨੂੰ ਮੈਂ ਤੇ ਰਾਜਾ ਮੈਂ ਦਰਸ਼ਨ ਕਰਨ ਆਇਆ ਸੀ ਮੈਂ ਇਹਨਾਂ ਨੂੰ ਨਹੀਂ ਜਾਣਦਾ ਪਰ ਇਹਨਾਂ ਨੂੰ ਵੇਖਿਆ ਜ਼ਰੂਰ ਹੈ ਸੁਪਨੇ 'ਚ ਮੈਂ ਮਰ ਜਾਖਣ ਲੱਗੇ ਭਾਈ ਚਾਰ ਦਿਨ ਪਹਿਲਾਂ ਮਰਿਆ ਕਹਿੰਦੇ ਹਾਂ ਉਹਦੀ ਲਾਸ਼ ਹੋ ਜੇ ਉੱਥੇ ਹੀ ਹੋਣੀ ਦੱਬੀ ਹੈ ਕਹਿੰਦੇ ਚਲੋ ਪੁੱਟਨੇ ਆ ਜੇ ਉਹਦੀ ਲਾਸ਼ ਨਿਕਲ ਆਈ ਫਿਰ ਤੇ ਛੱਡ ਦਿਓਗੇ ਇਹਨੂੰ ਕਹਿੰਦੇ ਛੱਡ ਦਿਆਂ ਜਦੋਂ ਗੁਰਮੁਖੋ ਜਾ ਕੇ ਧਰਤੀ ਪੁੱਟੀ ਕਬਰ ਪੁੱਟੀ ਤੇ ਉੱਥੋਂ ਉਹਦੀ ਲਾਸ਼ ਨਿਕਲ ਆਈ ਉਹਨਾਂ ਨੇ ਮਾਫੀ ਮੰਗੀ ਕਹਿੰਦੇ ਗਲਤੀ ਹੋ ਗਈ ਵਾਪਸ ਆ ਗਏ ਰਾਜਾ ਆ ਕੇ ਗੁਰੂ ਅਰਜਨ ਦੇ ਮਰ ਨੂੰ ਪੁੱਛਦਾ ਕਹਿੰਦਾ ਸੱਚੇ ਪਾਤਸ਼ਾਹ ਇਹ ਖੇਡ ਕੀ ਵਰਤੀ ਮਹਾਰਾਜ ਆਖਣ ਲੱਗੇ ਤੇਰੇ ਸਵਾਲ ਦਾ ਜਵਾਬ ਹੈ ਤੂੰ ਆਖਿਆ ਸੀ ਲੇਖ ਦੇ ਨਹੀਂ ਮਿਟਦਾ ਫਿਰ ਗੁਰੂ ਦੀ ਸ਼ਰਨ ਵਿੱਚ ਆਉਣ ਦਾ ਕੀ ਫਾਇਦਾ ਮਿਟ ਗਿਆ ਭੋਗਣਾ ਪਿਆ ਪਰ ਸੁਪਨੇ 'ਚ ਹੀ ਕੱਟਿਆ ਗਿਆ ਤੈਨੂੰ ਪ੍ਰਤੱਖ ਨਹੀਂ ਭੋਗਣਾ ਪਿਆ ਭੋਗਿਆ ਜ਼ਰੂਰ ਹੈ ਜਿਹੜਾ ਤੇਰਾ ਪੂਰਾ ਜਨਮ ਹੋਣਾ ਸੀ ਉਹ ਤੇਰਾ ਸਾਰਾ ਜਨਮ ਹੈ ਨਾ ਜਿਹੜਾ ਉਹ ਸੁਪਨੇ ਦੇ ਵਿੱਚ ਹੀ ਕੱਟ ਦਿੱਤਾ ਨਹੀਂ ਤੇ ਇਹ ਤੈਨੂੰ ਭੋਗਣਾ ਪੈਣਾ ਸੀ ਸੰਗਤ ਕਰਨ ਦੇ ਨਾਲ ਗੁਰਮੁਖੋ ਜਿਹੜਾ ਸੱਚੇ ਪਾਤਸ਼ਾਹ ਦੀ ਐਸੀ ਖੇਡ ਵਰਤਦੀ ਹੈ ਕਿਰਪਾ ਹੁੰਦੀ ਹੈ ਸੰਗਤ ਕਰਨ ਨਾਲ ਜਿਹੜਾ ਆਉਣ ਵਾਲਾ ਰੋਗ ਹੈ ਬੜਾ ਛੋਟਾ ਹੋ ਜਾਂਦਾ ਹੈ ਬੜੀਆਂ ਬੜੀਆਂ ਤਕਲੀਫਾਂ ਜਿਹੜੀਆਂ ਸਾਡੇ ਮਾੜੇ ਕਰਮਾਂ ਕਰਕੇ ਆਉਣੀਆਂ ਹੁੰਦੀਆਂ ਨੇ ਉਹਨਾਂ ਦਾ ਰੂਪ ਬੜਾ ਛੋਟਾ ਹੋ ਜਾਂਦਾ ਭੋਗਣਾ ਜ਼ਰੂਰ ਪੈਂਦਾ ਹੈ ਪਰ ਉਹ ਕਿਸੇ ਹੋਰ ਰੂਪ ਵਿੱਚ ਭੋਗਿਆ ਜਾਂਦਾ ਹੈ ਸੂਲੀ ਤੋਂ ਸੂਲ ਬਣਦੀ ਹੈ ਜੇ ਕਰਮ ਚੰਗੇ ਹੋਣ ਦੋ ਸਨ ਦੋਸਤ ਬੜਾ ਪਿਆਰ ਸੀ ਇੱਕ ਮਹਾਂਪੁਰਸ਼ਾਂ ਕੋਲ ਜਾਂਦਾ ਸੀ ਸੰਗਤ ਕਰਦਾ ਸੀ ਤੇ ਇੱਕ ਸ਼ਰਾਬਾਂ ਪੀਆ ਕਰੇ ਮਾੜੇ ਕੰਮ ਕਰਿਆ ਕਰੇ ਸੰਗਤ ਕਰਨ ਵਾਲਾ ਉਹਨੂੰ ਖਿੱਚਿਆ ਕਰੇ ਵੀ ਤੂੰ ਮੇਰੇ ਨਾਲ ਮਹਾਂਪੁਰਸ਼ਾਂ ਕੋਲ ਚੱਲ ਜਿਹੜਾ ਨਹੀਂ ਸੀ ਜਾਂਦਾ ਸ਼ਰਾਬਾਂ ਪੀਂਦਾ ਸੀ ਉਹ ਕਹਿੰਦਾ ਸੀ ਐਵੇਂ ਤੁਰਿਆ ਫਿਰਦਾ ਰਹਿੰਦਾ ਚੱਲ ਮੇਰੇ ਵਾਲੇ ਕੰਮ ਕਰਿਆ ਕਰ ਇਦਾਂ ਕੰਮ ਚੱਲਦਾ ਰਿਹਾ ਦੋਵੇਂ ਰੋਜ਼ ਇਕੱਠੇ ਹੋਇਆ ਕਰਨ ਮਨਮੁੱਖ ਨੂੰ ਇਹ ਹੈ ਕਿ ਮੈਂ ਇਹਨੂੰ ਆਪਣੇ ਵਰਗਾ ਬਣਾ ਲਾਂਗਾ ਗੁਰਮੁਖ ਨੂੰ ਇਹ ਸੀ ਕਿ ਇੱਕ ਦਿਨ ਮੈਂ ਇਹਨੂੰ ਆਪਣੇ ਵਰਗਾ ਬਣਾ ਲਾਂਗਾ ਸਮਾਂ ਲੰਘਦਾ ਗਿਆ ਕਹਿੰਦੇ ਨੇ ਇੱਕ ਦਫ਼ਾ ਜਿਹੜਾ ਮਨਮੁੱਖ ਸੀ ਸ਼ਰਾਬਾਂ ਪੀਣ ਵਾਲਾ ਉਹਨੂੰ ਇੱਕ ਘੜਾ ਲੱਭਿਆ ਕੋਲਿਆਂ ਦਾ ਭਰਿਆ ਵਿੱਚ ਦੋ ਸੋਨੇ ਦੀਆਂ ਮੋਹਰਾਂ ਦੋ ਸੋਨੇ ਦੀਆਂ ਮੋਹਰਾਂ ਬਾਕੀ ਸਾਰਾ ਘੜਾ ਕੋਲਿਆਂ ਦਾ ਭਰਿਆ ਹੋਇਆ ਲੱਭਿਆ ਆ ਗਿਆ ਰਾਤ ਨੂੰ ਜਿਹੜਾ ਗੁਰਮੁਖ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਸੀ ਵੱਡੀ ਸਾਰੀ ਸੂਲ ਇਹਦੇ ਪੈਰ ਵਿੱਚ ਲੱਗੀ ਥਲੜੇ ਪਾਸੋਂ ਲੱਗ ਕੇ ਉੱਪਰਲੇ ਪਾਸੇ ਨਿਕਲ ਆਈ ਬੜਾ ਦਰਦ ਹੋਵੇ ਖੂਨ ਚੱਲੇ ਦੋਵੇਂ ਇਕੱਠੇ ਬਹਿ ਗਏ ਆਪਸ ਗੱਲਾਂ ਕਰਦੇ ਮਨਮੁਖ ਕਹਿੰਦਾ ਵੇਖ ਤੇਰੇ ਪੈਰ 'ਚ ਸੂਲ ਵੱਜਦੀ ਹੈ ਮੈਨੂੰ ਦੋ ਸੋਨੇ ਦੀਆਂ ਮੋਹਰਾਂ ਲੱਭਦੀਆਂ ਨੇ ਆ ਦੋ ਤੋਲੇ ਸੋਨਾ ਮਿਲ ਗਿਆ ਮੈਨੂੰ ਤੈਨੂੰ ਕੀ ਮਿਲਿਆ ਹੁਣ ਤੱਕ ਸੰਗਤ ਕਰਦਾ ਰਿਹਾ ਤੇਰੇ ਪੈਰ 'ਚ ਸੂਲ ਵੱਜ ਗਈ ਹੁਣ ਇਹਦਾ ਮਨ ਵੀ ਡੋਲ ਗਿਆ ਜਿਹੜੇ ਪੈਰ 'ਚ ਸੂਲ ਵੱਜੀ ਸੰਗਤ ਤੇ ਕਰਦਾ ਸੀ ਮਹਾਂਪੁਰਸ਼ਾਂ ਦੀ ਕਹਿਣ ਲੱਗਾ ਯਾਰ ਅੱਜ ਤੋਂ ਮੁੜ ਕੇ ਤੇਰੇ ਨਾਲ ਹੀ ਜਾਇਆ ਕਰਾਂਗੇ ਅੱਜ ਤੋਂ ਮੁੜ ਕੇ ਮੈਂ ਵੀ ਖਾਵਾਂਗਾ ਵੀ ਪੀਵਾਂਗਾ ਵੀ ਸਭ ਕੁਝ ਏਦਾਂ ਹੀ ਚੱਲੇਗਾ ਤੇਰੇ ਵਾਂਗੂ ਪਰ ਇੱਕ ਵਾਰੀ ਜਿੰਨਾ ਮਹਾਂਪੁਰਸ਼ਾਂ ਕੋਲ ਮੈਂ ਜਾਣਾ ਉਹਨਾਂ ਕੋਲ ਆਪਾਂ ਚੱਲਨੇ ਆ ਆਹ ਗੱਲ ਉਹਨਾਂ ਤੋਂ ਪੁੱਛ ਕੇ ਤਸੱਲੀ ਬਖਸ਼ ਜਵਾਬ ਨਹੀਂ ਮਿਲੇਗਾ ਤੇ ਆਪਾਂ ਛੱਡ ਦਿਆਂਗੇ ਆਪਾਂ ਜਾਣਾ ਹੀ ਨਹੀਂ ਮੁੜ ਇਸੇ ਤਰ੍ਹਾਂ ਹੋਇਆ ਮਹਾਂਪੁਰਸ਼ਾਂ ਪਾਸ ਗਏ ਜਾ ਕੇ ਬੇਨਤੀ ਕੀਤੀ ਬਾਬਾ ਜੀ ਮੈਂ ਇੰਨੀ ਸੰਗਤ ਕਰਨਾ ਮੈਨੂੰ ਸੂਲਾਂ ਵੱਜਦੀਆਂ ਨੇ ਇਹਨੂੰ ਮੋਹਰਾਂ ਮਿਲਦੀਆਂ ਨੇ ਇਹ ਕਾਰਨ ਕੀ ਉਸ ਵੇਲੇ ਸਤਿਪੁਰਸ਼ ਆਖਣ ਲੱਗੇ ਉਹ ਭਲਿਆ ਆ ਜਿਹੜੇ ਇਹਨੂੰ ਮੋਹਰਾਂ ਮਿਲੀਆਂ ਨੇ ਨਾ ਇਹਦੇ ਕਰਮ ਬੜੇ ਮਾੜੇ ਨੇ ਇਹ ਮਾੜੇ ਕੰਮ ਛੱਡਦਾ ਨਹੀਂ ਇੰਨੇ ਮਾੜੇ ਕਰਮ ਕੀਤੇ ਨੇ ਇਹਦਾ ਇਹ ਸੋਨੇ ਦਾ ਭਰਿਆ ਹੋਇਆ ਘੜਾ ਇਹਨੂੰ ਮਿਲਣਾ ਸੀ ਅੱਜ ਵਾਲੇ ਦਿਨ ਭਰਿਆ ਭਰਾਇਆ ਪਰ ਮਾੜੇ ਕਰਮ ਕਰਦਾ ਗਿਆ ਜਿਵੇਂ ਜਿਵੇਂ ਮਾੜੇ ਕਰਮ ਕਰਦਾ ਗਿਆ ਇਹਦਾ ਸੋਨਾ ਕੋਲੇ ਬਣਦਾ ਗਿਆ ਮਾੜੇ ਕਰਮ ਵੱਧਦੇ ਗਏ ਸੋਨਾ ਕੋਲੇ ਹੋ ਗਿਆ ਦੋ ਕੁ ਦਿਨ ਹੋਰ ਲੰਘ ਜਾਂਦੇ ਆ ਦੋ ਮੋਹਰਾਂ ਵੀ ਕੋਲੇ ਬਣ ਜਾਣੀਆਂ ਸੀ ਦੋ ਹੀ ਮਿਲੀਆਂ ਨੇ ਅੱਜ ਭਰਿਆ ਮਿਲਣਾ ਸੀ ਤੇ ਬਾਬਾ ਜੀ ਮੇਰੀ ਸੂਲ ਕਹਿੰਦੇ ਤੈਨੂੰ ਅੱਜ ਸੂਲੀ ਟੰਗਿਆ ਜਾਣਾ ਸੀ ਜਿਹੜੀ ਸਾਰੀ ਜ਼ਿੰਦਗੀ ਸੰਗਤ ਕਰਦਾ ਰਿਹਾ ਤੇਰੀ ਸੂਲੀ ਤੋਂ ਸੂਲ ਬਣੀ ਇਹ ਫਲ ਤੈਨੂੰ ਉਹਦਾ ਮਿਲਿਆ ਅਸੀਂ ਗੁਰਮੁਖੋ ਸਾਨੂੰ ਤੇ ਚਿੱਤ ਚੇਤਾ ਵੀ ਨਹੀਂ ਹੁੰਦਾ ਹੁਣ ਅਸੀਂ ਇੱਥੇ ਬੈਠੇ ਹਾਂ ਮਹਾਰਾਜ ਦੇ ਚਰਨਾਂ 'ਚ ਆਪਾਂ ਬੈਠੇ ਹਾਂ ਸਾਨੂੰ ਤੇ ਪਤਾ ਵੀ ਨਹੀਂ
ਕਿਹੜੀ ਸੂਲੀ ਸਾਡੀ ਸੂਲ ਬਣ ਰਹੀ ਹੈ, ਕਿਹੜਾ ਸਾਡਾ ਮਾੜਾ ਕਰਮ ਛੋਟਾ ਹੋ ਰਿਹਾ, ਕਿਹੜਾ ਸਾਡਾ ਦੁੱਖ ਕੱਟਿਆ ਜਾ ਰਿਹਾ। ਤੇ ਜਿਹੜਾ ਬੰਦਾ ਮਾੜੇ ਕਰਮ ਕਰਦਾ ਨਾ ਗੁਰਮੁਖੋ, ਉਹਨੂੰ ਤੇ ਪਤਾ ਵੀ ਨਹੀਂ ਹੁੰਦਾ ਕਿੱਥੇ ਉਹਦੀਆਂ ਮੋਹਰਾਂ ਕੋਲਿਆਂ 'ਚ ਬਦਲ ਰਹੀਆਂ। ਸਾਨੂੰ ਨਹੀਂ ਪਤਾ ਲੱਗਦਾ ਕਿੱਥੇ ਸਾਡਾ ਕਿੱਥੇ ਨੁਕਸਾਨ ਹੋ ਰਿਹਾ, ਇਹ ਤੇ ਪਤਾ ਬਾਅਦ 'ਚ ਲੱਗਣਾ ਹੈ। ਪਰ ਇਹ ਸੱਚ ਹੈ ਕਿ ਸੰਗਤ ਕਰਨ ਵਿੱਚ ਸੁੱਖ ਹੈ ਗੁਰਮੁਖੋ। ਗੁਰਮੁਖਾਂ ਦੀ ਸੰਗਤ ਵਿੱਚ ਬਹੀਏ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਜੁੜੀਏ। ਮਾੜਾ ਕਰਮ ਹੈ ਜਿਹੜਾ, ਉਹ ਸੁਪਨੇ 'ਚ ਵੀ ਕੱਟਿਆ ਜਾਂਦਾ, ਰੋਗ ਬੜਾ ਛੋਟਾ ਹੋ ਜਾਂਦਾ ਹੈ। ਸੰਗਤ ਕਰਨ ਦਾ ਇਹ ਫਲ ਮਿਲਦਾ ਹੈ, ਲੇਖ ਨਹੀਂ ਮਿਟਦਾ ਪਰ ਛੋਟਾ ਹੋ ਕੇ ਮਿਲ ਜਾਂਦਾ ਫਲ। ਜ਼ਰੂਰ ਗੁਰੂ ਸਾਹਿਬ ਝੋਲੀ 'ਚ ਪਾਉਣਗੇ, ਸੰਗਤ ਕਰਦੇ ਰਹੀਏ। ਗੁਰੂ ਮਹਾਂਪੁਰਖਾਂ ਦੀ ਸੰਗਤ ਵਿੱਚ ਬੜਾ ਲਾਭ ਹੈ, ਸੰਗਤ ਕੀਤੀ ਹੈ ਤੇ ਤਾਂ ਅੱਜ ਤੁਹਾਡੇ ਚਰਨਾਂ 'ਚ ਬੈਠੇ ਹਾਂ। ਉਹਨਾਂ ਨੇ ਸਾਨੂੰ ਇਸ ਯੋਗ ਬਣਾਇਆ, ਆ ਚੋਲਾ ਉਹਨਾਂ ਨੇ ਪਵਾਇਆ ਸੀ ਤੇ 10 ਸਾਲ ਉਹਨਾਂ ਨੂੰ ਗਿਆਨ ਨੂੰ ਵੀ ਹੋ ਗਏ ਆ। ਬੜਾ ਕੁਝ ਇੱਥੇ ਬਣਿਆ ਬਣ ਰਿਹਾ ਹੈ, ਪਰ ਇਹ ਰੀਤ ਜ਼ਰੂਰ ਆ, ਕਦੀ ਉਹ ਵੀ ਆ ਕੇ ਵੇਖਦੇ, ਉਹ ਵੀ ਉਹਨਾਂ ਨੂੰ ਵੀ ਮੈਂ ਸਤਿਕਾਰ ਨਾਲ ਸਥਾਨ ਤੇ ਲਿਆਉਂਦਾ, ਉਹਨਾਂ ਨੂੰ ਵੀ ਮੈਂ ਪਿਆਰ ਨਾਲ ਇੱਥੇ ਲਿਆ ਕੇ ਬੇਨਤੀ ਕਰਕੇ ਬਿਠਾ ਕੇ ਸੰਗਤ ਨੂੰ ਦਰਸ਼ਨ ਕਰਾਉਂਦਾ। ਇਹ ਰੀਝ ਮਨ ਵਿੱਚ ਰਹਿ ਗਈ, ਸਦਾ ਰਹੇਗੀ। ਇਹ ਆਸ ਹਮੇਸ਼ਾ ਉਹਨਾਂ ਦੇ ਦਰਸ਼ਨਾਂ ਦੀ ਮਨ ਵਿੱਚ ਬਣੀ ਰਹਿਣੀ ਹੈ, ਤੇ ਵੀ ਪਤਾ ਪੂਰੀ ਨਹੀਂ ਹੋਣੀ। ਉਦਾਂ ਭਾਵੇਂ ਸੁਪਨੇ ਵਿੱਚ ਦਰਸ਼ਨ ਹੁੰਦੇ ਰਹਿਣ, ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਬਹਿ ਜਾਓ, ਫਿਰ ਦਰਸ਼ਨ ਕਰ ਲਓ, ਪਰ ਪ੍ਰਤੱਖ ਦਰਸ਼ਨ ਮੁੜ ਕੇ ਨਹੀਂ ਹੋਣੇ। ਇਹ ਘਾਟਾ ਸਦਾ ਪਿਆ ਰਹਿਣਾ ਹੈ, ਭਾਵੇਂ ਜੋ ਮਰਜ਼ੀ ਕਰਦੇ ਰਹੀਏ, ਇਸ ਰੋਗ ਦਾ ਇਲਾਜ ਨਹੀਂ ਹੋਣਾ। ਤੇ ਗੁਰਮੁਖੋ ਆਓ, ਸੰਗਤ ਕਰਦੇ ਰਹੀਏ। ਜਿੱਥੇ ਵੀ ਕਿਤੇ ਮਹਾਂਪੁਰਖ ਪਿਆਰ ਵਾਲੇ ਨੇ, ਉਹਨਾਂ ਦੀ ਸੰਗਤ ਕਰੋ। ਬਾਣੀ ਬਾਣੇ ਨਾਲ ਜੋੜਨ ਵਾਲੇ ਨੇ, ਉਹਨਾਂ ਦੀ ਸੰਗਤ ਕਰੋ। ਤੋੜਨ ਵਾਲਿਆਂ ਦੀ ਵੀ ਅੱਜ ਦੇ ਸਮੇਂ 'ਚ ਕਮੀ ਨਹੀਂ। ਹੁਣ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਮੈਂ ਪਿਛਲੀ ਸੰਗਰਾਂਦ ਤੇ ਇੱਕ ਅਰਜ਼ ਕੀਤੀ ਸੀ ਕਿ ਗੁਰਦੁਆਰਾ ਪਰਮੇਸ਼ਰ ਦੁਆਰ ਸਾਹਿਬ ਦੀ ਸੇਵਾ ਵੱਲ 10 ਸਾਲ ਮੈਂ ਧਿਆਨ ਨਹੀਂ ਦਿੱਤਾ। ਉਹਦਾ ਕਾਰਨ ਇਹ ਸੀ ਕਿ ਮੈਂ ਜ਼ਿਆਦਾਤਰ ਬਾਹਰ ਰਹਿੰਦਾ ਸਾਂ, ਤੇ ਹੁਣ ਪਿਛਲੇ ਤਕਰੀਬਨ 1.5 ਮਹੀਨੇ ਤੋਂ ਸਾਰੀਆਂ ਸੇਵਾਵਾਂ ਮੈਂ ਆਪ ਧਿਆਨ ਨਾਲ ਵੇਖ ਰਿਹਾ। ਮੈਨੂੰ ਹੁਣ ਕੱਲਾ ਕੱਲਾ ਧਿਆਨ ਹੈ, ਪਤਾ ਹੈ ਕਿ ਕਿੱਥੇ ਕਿਹੜਾ ਮਿਸਤਰੀ ਲੱਗਾ, ਕਿੱਥੇ ਕਿਹੜਾ ਕੰਮ ਚੱਲਦਾ। ਦਫ਼ਤਰ ਦੇ ਥਰੂ ਸਾਰੇ ਕਾਰਜ ਹੁੰਦੇ ਨੇ, ਦਫ਼ਤਰ ਵਿੱਚ ਤੁਸੀਂ ਗਏ ਵੀ ਹੋ, ਜਿਨ੍ਹਾਂ ਨੇ ਖੰਡ ਪਾਠ ਦੀ ਡੇਟ ਲੈਣੀ ਉਹਨਾਂ ਨੂੰ ਵੀ ਦਫ਼ਤਰ ਵਿੱਚੋਂ, ਦੀਵਾਨਾਂ ਵਾਲੇ ਵੀ, ਹੋਰ ਵੀ ਸਾਰੇ ਜਿੰਨੇ ਕਾਰੀਗਰ ਇੱਥੇ ਲੱਗੇ ਨੇ ਸਾਰੇ, ਉਹ ਵੀ ਨਿਸ਼ਾਨ ਸਾਹਿਬ ਅੱਜ ਝੁਲਾਇਆ ਜਾਣਾ ਸੀ ਦਰਬਾਰ ਸਾਹਿਬ। ਪਿੱਛੇ ਜੇ ਕਲਕੱਤੇ ਵਿੱਚ ਗੁਰਮੁਖੋ ਤੂਫਾਨ ਆ ਗਿਆ, ਉਹਦੇ ਕਰਕੇ ਉਹਨਾਂ ਨੇ 2 ਦਿਨ ਲੇਟ ਕਰ ਦਿੱਤਾ ਹੈ। ਕੱਲ੍ਹ ਤੱਕ ਨਿਸ਼ਾਨ ਸਾਹਿਬ ਇੱਥੇ ਆਉਣਾ ਹੈ ਕਲਕੱਤੇ ਤੋਂ ਬਣ ਕੇ, ਉਹਦੇ ਉੱਤੇ ਖਿੱਚ ਨਹੀਂ ਕੋਈ ਲੱਗਣੀ। ਆਮ ਨਿਸ਼ਾਨ ਸਾਹਿਬ 8 ਇੰਚ ਦਾ ਮੋਟਾ ਹੁੰਦਾ ਹੈ, ਉਹ 20 ਇੰਚ ਦਾ ਪਾਈਪ ਹੋਏਗਾ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਜਾਏਗਾ। ਉਹ ਸਪੈਸ਼ਲ ਅਸੀਂ ਕਲਕੱਤੇ ਤੋਂ 5 ਲੱਖ ਤੋਂ ਉੱਪਰ ਰੁਪਇਆ, 5 ਲੱਖ ਤੋਂ ਜ਼ਿਆਦਾ ਖਰਚਾ ਇਕੱਲੇ ਨਿਸ਼ਾਨ ਸਾਹਿਬ 'ਤੇ ਆਉਣਾ ਹੈ, ਉਹ ਉੱਥੋਂ ਮੰਗਵਾਇਆ ਸੀ। ਔਰ ਸਾਡੀ ਪੂਰੀ ਕੋਸ਼ਿਸ਼ ਸੀ ਕਿ ਨਿਸ਼ਾਨ ਸਾਹਿਬ ਅਸੀਂ ਸੰਗਰਾਂਦ ਵਾਲੇ ਦਿਨ ਝੁਲਾ ਦੇਈਏ, ਪਰ ਉਹ ਸਾਡੀ ਪੂਰੀ ਨਹੀਂ ਹੋਈ। ਮੈਂ ਬਾਹਰ ਜਾਣਾ ਸੀ, ਮੈਂ ਇਸੇ ਕਰਕੇ ਲੇਟ ਕਰ ਦਿੱਤਾ ਹੈ ਵੀ ਨਿਸ਼ਾਨ ਸਾਹਿਬ ਹੁਣ ਝੁਲਾ ਕੇ ਕੱਲ੍ਹ ਜਾਂ ਪਰਸੋਂ ਜਾਂ ਚੌਥ ਤੱਕ 1 ਹਫ਼ਤੇ ਦੇ ਵਿੱਚ ਵਿੱਚ ਨਿਸ਼ਾਨ ਸਾਹਿਬ ਇੱਥੇ ਝੁਲ ਜਾਏਗਾ। ਅਗਲੀ ਸੰਗਰਾਂਦ 'ਤੇ ਤੁਸੀਂ ਸਭ ਦਰਸ਼ਨ ਕਰ ਸਕੋਗੇ। ਅਤੇ ਸੰਗਤ ਜੀ, ਦਰਬਾਰ ਸਾਹਿਬ ਦੀ ਸੇਵਾ ਵੀ ਬੜੇ ਜ਼ੋਰ ਨਾਲ, ਆ ਜਿੰਨੇ ਸਾਡੇ ਜਥੇ ਵਾਲੇ ਸਿੰਘ ਨੇ 10 ਸਾਲਾਂ ਵਿੱਚ, ਮੈਂ ਜਥੇ ਦੇ ਸਿੰਘਾਂ ਨੂੰ ਕਦੇ ਨਹੀਂ ਸੀ ਕਹਿੰਦਾ ਹੁੰਦਾ ਕਿ ਤੁਸੀਂ ਬੱਠਲ ਚੁੱਕੋ ਜਾਂ ਕੰਮ ਕਰੋ, ਅਸੀਂ ਮਜ਼ਦੂਰ ਲਾ ਲੈਂਦੇ ਸੀ ਜਾਂ ਸੰਗਤ ਸੇਵਾ ਕਰਦੀ ਸੀ। ਮੈਂ ਜਥੇ ਦੇ ਸਿੰਘਾਂ ਨੂੰ ਕਹਿੰਦਾ ਹੁੰਦਾ ਸੀ ਤੁਹਾਡੇ ਰੰਗ ਕਾਲੇ ਹੋ ਜਾਣਗੇ ਸਟੇਜ 'ਤੇ ਬਹਿੰਦੇ ਹੋ, ਤੁਸੀਂ ਇੱਦਾਂ ਹੀ ਰਿਹਾ ਕਰੋ, ਜਿੰਨਾ ਕੁ ਜੀ ਕਰੇ ਸੇਵਾ ਕਰ ਲਿਆ ਕਰੋ, ਬਸ ਚਿੱਟੇ ਕੱਪੜੇ ਪਾ ਕੇ ਰੱਖਿਆ ਕਰੋ। ਪਰ ਹੁਣ ਮੈਂ ਖੁਦ ਵੀ ਕਦੇ ਧਿਆਨ ਨਹੀਂ ਸਾਂ ਦਿੰਦਾ ਇਹਨਾਂ ਸਿੰਘਾਂ ਨੇ 18-18 ਘੰਟੇ 24 ਘੰਟਿਆਂ 'ਚੋਂ 18-18 ਘੰਟੇ ਪੂਰੀ ਦੁਪਹਿਰ ਗਰਮੀ 'ਚ ਸਾਰਾ ਸਾਰਾ ਦਿਨ ਇੱਥੇ ਲੱਗੇ ਰਹਿੰਦੇ ਨੇ, ਸਾਰੀ ਰੋੜੀ ਵੀ ਕੁੱਟਣੀ ਆ, ਵੀ ਚਾਰੇ ਪਾਸੇ ਸੇਵਾ ਸ਼ੁਰੂ ਕੀਤੀ ਹੋਈ ਹੈ। ਅਤੇ ਦਰਬਾਰ ਸਾਹਿਬ ਵਾਲੇ ਜੋੜੀਆਂ ਵਾਲਿਆਂ ਨੂੰ ਮੈਂ ਪੁੱਛਿਆ, ਕਾਰੀਗਰ ਇੱਥੇ ਵਿੱਚ ਬੈਠੇ ਨੇ, ਮੈਂ ਕਿਹਾ ਦਰਬਾਰ ਸਾਹਿਬ ਸਾਨੂੰ ਕਿੰਨੇ ਚਿਰ ਤੱਕ ਜੋੜੀਆਂ ਚਾੜ ਦਿਓਗੇ, ਅਸੀਂ ਪ੍ਰਕਾਸ਼ ਕਰਨਾ ਹੈ। ਉਹ ਆਖਣ ਲੱਗੇ 3 ਮਹੀਨੇ ਜੋੜੀਆਂ ਬਣਾਉਣ 'ਤੇ ਲੱਗਣਗੇ। ਅਸੀਂ ਦਿੱਲੀ ਲੱਕੜ ਭੇਜ ਦਿੱਤੀ ਹੈ ਵੀ ਸਾਨੂੰ 1 ਮਹੀਨੇ ਵਿੱਚ ਤਿਆਰ ਕਰਕੇ ਦਿਓ, ਅਸੀਂ ਛੇਤੀ ਜੋੜੀਆਂ ਚਾੜ ਕੇ। ਹਰ ਇੱਕ ਬੰਦੇ ਨਾਲ ਲੰਗਰ ਹਾਲ ਦਾ ਕੰਮ ਚੱਲਦਾ ਸੀ, ਹੌਲੀ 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 ਉਹ ਬੜਾ ਲਮਕ ਗਿਆ ਸੀ ਕੰਮ, ਅਤੇ ਮੈਂ ਉਹ ਮਿਸਤਰੀ ਨਾਲ ਗੱਲ ਕਰਕੇ ਉਹਦਾ ਵੀ ਠੇਕਾ ਹੀ ਦਿੱਤਾ ਵੀ ਇਹਨੂੰ ਛੇਤੀ ਤਿਆਰ ਕਰੋ, ਵੀ ਸੰਗਤ
ਲੰਗਰ ਵਿੱਚ ਬਹਿ ਕੇ ਪ੍ਰਸ਼ਾਦਾ ਛਕੇ ਤੇ ਮਰਜ਼ ਮੇਰ ਰੱਖਣ ਦੋ ਮਹੀਨਿਆਂ ਨੂੰ ਨਹੀਂ ਤੇ ਹੱਦ ਤਿੰਨ ਮਹੀਨਿਆਂ ਨੂੰ।